बस हिंद में एक ही तीर्थ है यात्रा के लिए, जहां कटाए बेटे बाप ने खुदा के लिए। कलगीधर पातशाह जी ने चमकौर दी घड़ी विच अपने बचना नु सत करके विखाया। जो बचन ने आखे सन, सवा लाख से एक लड़ाऊं तब गोविंद सिंह नाम कहां। एक पासे 40 सिंह भुखे भाणे ते बार 10 लाख फौज, सीमित हथियार सीमित वसीलियां दे नाल उस वक्त दी सब तो वड्डी मुगल हुकूमत दे नाल टाकरा लिया ते जिंद जंग फतेह कीती। औरंगजेब दी हुकूमत अफगानिस्तान तो लैके कश्मीर तक सीमित हथियारां दे नाल सीमित वसीलियां दे नाल कलगीधर पातशाह जी ने इस विलखण अणसावी जंग नूं जितिया। हुण आपां थोड़ा पिछे चलना है। किला आनंदगढ़ साहिब नूं घेरा पिया बहुत लंमेरा समा हो गया, लगभग 6 महीनों तो घेरा आनंदगढ़ किले नूं मुगल फौजां ने पहाड़ी फौजां ने रल के पाया है। बरसातां दा मौसम प्रारंभ हो गया, अंदर अन्न पानी मुक गया, पीण दे पानी दी किल्लत आ गई। इत्थों तक भी पीण दे पानी वास्ते भी सिंघां नूं जंग लड़नी पैंदी सी। कुछ सिंघ लड़दे सन ते कुछ पानी भर के अंदर लैके जांदे सन। उन्होंने कलगीधर पातशाह जी नूं बेनती कीती, पातशाह हाल हमारा ऐसो भयो हाट मास सगला गल गए। इन्नी वड्डी फौज दे घेराबंदी कीती हुई किले आनंदगढ़ नूं, बड़ा लम्मा समा हो गया पर कामयाब ना हुई। कवि ज्ञान सिंह जी ने अपनी लिखत विच लिखे है, इन्नी वड्डी मात्रा विच फौज ने घेरा पाया होया सी, जेकर सिपाही जिन्हें उत्थे फौज 71 सी, जिन्हें भी सिपाही उत्थे 71 सन, एक एक मुठ रेत दी भर के जे आनंदपुर वाल सुट दे ते आनंदपुर साहब रेत दे हेठां पूरिया जाणा सी। एक एक मुठ जिन्नी फौज उत्थे 71 सी, भी एक एक फौजी एक एक सिपाही अपनी एक एक मुठ भर के जे रेता आनंदपुर साहब वल सुट दे ते आनंदपुर साहब रेत हेठां पूरिया जाणा सी। इन्नी वड्डी फौज दा घेरा बड़े यतन कीते, मस्त हाथी लिआउंदा उन्हों नशा पिलाया गया, सिर ते 7 तवियां बनिया गईयां, पर कलगीधर पातशाह जी ने भी अपनी गुफिया फौज रखी हुई सी। कलगीधर पातशाह वर्गा भी महान रणनीतिक जरनैल ना कोई होया ते ना होना है। जो पुरानी लिखतां विच मिलदा है चत्र सिंह बराड़, एक गुफिया सुइया सी कलगीधर पातशाह जी दा, जो मुगल खेमे विचों जो भी उत्थों जानकारी मिलदी सी कलगीधर पातशाह जी कोल लैके आउंदा सी। इन्ने ही सतगुरु जी ने दल सिंगार घोड़ा भेटा कीता सी। हुण सतगुरु जी नूं खबर मिल गई भी मस्त हाथी दे नाल मुगलां ने किले आनंदगढ़ दा साहिब दा दरवाजा तोड़ना है। कलगीधर पातशाह जी ने भाई बचित्र सिंह दी ड्यूटी लाई ते भाई बचित्र सिंह जी ने आप जाणू ओह भी नागणी बरछे दे नाल किवें हाथी दा मुकाबला कीता, नहीं कामयाब होए हाथी जदों वापस मुड़ गया, क्योंकि उन्हां दा इह अनुमान सी हाथी दरवाजा तोड़ेगा एकदम रल के हल्ला बोलांगे ते गिणती दे सिंघ ने मुठ्ठी भर सिंघां नूं जिउंदे फड़ लांगे ते कलगीधर पातशाह जी नूं कैद करके औरंगजेब कोल पेश करांगे, पर नहीं कामयाब होए। आखिर फिर उन्हां ने व्यौंता चलियां। एक आपां गल आख दिंदे आ वी कलगीधर पातशाह जी दे नाल उन्होंने धोखा किया, छल किया, साध संगत जी साड़ी बहुत वड्डी भुल है, क्योंकि जिहड़ा धोखे विच आ गया वह गुरु का दा, जो छलिया गया वह गुरु का दा। गुरु साहब धोखे विच नहीं आउंदे, गुरु साहब नाल कोई धोखा नहीं कर सकता, कोई गुरु नूं छल नहीं सकता। गुरु अछल है, अछेद है, अभेद है। हुण कलगीधर पातशाह जी ने तां इत्थे ओह काम कीता जिहड़े धर्म दा मखोटा पा के इमाम दियां झूठां कसमां खा के धर्म दे नां ते लोकां नूं बेवकूफ बना रहे सन, उन्हां दा सच सामने लिआउंदा, उन्हां दा चेहरा नंगा कीता जिन्हां ने धर्म दा मखोटा पाया सी, जो कहिंदे कुछ सन ते करदे कुछ सन। सतगुरु जी ने उन्हां दा मखोटा ला के उन्हां दा चेहरा लोकां दे सामने नंगा कीता। हुण सब तों पहलां परमानंद पुरोहित पंडित आया, गऊ आटे दी गऊ बना के लिआया, कसमां खाधियां, पर सतगुरु जी इन्हां दी कसमां ते ऐतवार नहीं करदे सन। सतगुरु जी जाण ही जाण सन। फिर ओहदे तों बाद
ਸਮਾਣੇ ਤੋਂ ਕਾਜੀ ਵਲੀ ਹਸਨ ਆਇਆ ਔਰੰਗਜ਼ੇਬ ਵੱਲੋਂ ਸੁਨੇਹਾ ਲੈ ਕੇ ਜਿਹਦੇ ਹੱਥ ਵਿੱਚ ਕੁਰਾਨ ਸੀ ਤੇ ਨਾਲ ਇੱਕ ਔਰੰਗਜ਼ੇਬ ਦੇ ਹੱਥ ਲਿਖਤ ਚਿੱਠੀ ਸੀ ਜਿਹਦੇ ਵਿੱਚ ਔਰੰਗਜ਼ੇਬ ਲਿਖਦਾ ਵੀ ਤੁਸੀਂ ਦੀਨੇ ਕਾਂਗੜ ਵੱਲ ਆ ਜਾਓ ਮੈਂ ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰੇਗਾ ਮੇਰੀ ਇੱਜ਼ਤ ਤੇ ਬਣ ਆਈ ਹੈ ਕੁਝ ਦਿਨ ਵਾਸਤੇ ਕਿਲ੍ਹਾ ਆਨੰਦਗੜ੍ਹ ਛੱਡ ਦਿਓ ਜਿੱਥੇ ਤੁਹਾਡਾ ਦਿਲ ਚਾਹੁੰਦਾ ਹੈ ਤੁਸੀਂ ਰਹੋ ਆਪਣੇ ਸਿੰਘਾਂ ਦੇ ਨਾਲ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰੇਗਾ ਪਰ ਇੱਕ ਵਾਰੀ ਕਿਲ੍ਹਾ ਛੱਡ ਦਿਓ ਹੁਣ ਸਾਰੇ ਸਿੰਘ ਕਹਿਣ ਲੱਗੇ ਸਤਿਗੁਰੂ ਜੀ ਅੰਦਰ ਖਾਣ ਵਾਸਤੇ ਹੁਣ ਅੰਨ ਪਾਣੀ ਦੀ ਵੀ ਦਿੱਕਤ ਆ ਗਈ ਹੈ ਹਰੇਕ ਤਰ੍ਹਾਂ ਦੇ ਨਾਲ ਦਿੱਕਤ ਦਾ ਸਾਹਮਣਾ ਕਰ ਰਿਹਾ ਹੈ ਵਾਰ ਵਾਰ ਸਾਨੂੰ ਸੁਨੇਹ ਮਿਲ ਰਹੇ ਨੇ ਸਾਨੂੰ ਕਿਲ੍ਹਾ ਛੱਡਣਾ ਚਾਹੀਦਾ ਹੈ ਪਰ ਸਤਿਗੁਰੂ ਜੀ ਨੇ ਆਖਿਆ ਵੀ ਇਹਨਾਂ ਦੀ ਜਿਹੜੀ ਅਸਲੀਅਤ ਹੈ ਉਹ ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਆਖਰ ਸਤਿਗੁਰੂ ਜੀ ਨੇ ਰਾਤ ਨੂੰ ਜੋ ਵਾਧੂ ਸਮਾਨ ਸੀ ਗੱਡਿਆਂ ਵਿੱਚ ਲੱਦਿਆ ਬਲਦਾਂ ਦੇ ਸਿੰਘਾਂ ਦੇ ਨਾਲ ਮਸਾਲਾਂ ਬੰਨ ਕੇ ਕੋਈ ਚਲਾਉਣ ਵਾਲਾ ਨਹੀਂ ਸੀ ਜਦੋਂ ਕਿਲ੍ਹੇ ਵਿੱਚੋਂ ਬਾਹਰ ਕੱਢਿਆ ਜਿੰਨੀ ਮੁਗਲ ਫੌਜ ਪਹਾੜੀ ਫੌਜ ਇਹ ਟੁੱਟ ਕੇ ਪੈ ਗਈ ਵੀ ਸਤਿਗੁਰੂ ਦਾ ਖਜ਼ਾਨਾ ਜਾ ਰਿਹਾ ਕੀਮਤੀ ਸਮਾਨ ਜਾ ਰਿਹਾ ਪਰ ਜਦੋਂ ਖੋਲ੍ਹ ਕੇ ਵੇਖਿਆ ਵਾਧੂ ਸਮਾਨ ਬੜੇ ਸ਼ਰਮਸਾਰ ਹੋਏ ਫਿਰ ਮੁੜ ਯਕੀਨ ਦਵਾਇਆ ਫਿਰ ਕਸਮਾਂ ਖਾਧੀਆਂ ਆਖਰ ਨਿਰਣਾ ਲਿਆ ਗਿਆ ਪਰ ਸਤਿਗੁਰ ਸਭ ਤੋਂ ਪਹਿਲਾਂ ਕਿਲ੍ਹਾ ਆਨੰਦਗੜ੍ਹ ਛੱਡਣ ਤੋਂ ਪਹਿਲਾਂ ਸੀਸਗੰਜ ਸਾਹਿਬ ਗੁਰਬਖਸ਼ ਰਾਏ ਉਦਾਸੀ ਜਿਹਨੂੰ ਆਪਾਂ ਆਖਦੇ ਹਾਂ ਉਹਨਾਂ ਨੂੰ ਗੁਰੂ ਧਾਮਾਂ ਦੀ ਜ਼ਿੰਮੇਵਾਰੀ ਸੌਂਪੀ ਵੀ ਗੁਰੂ ਘਰਾਂ ਦੀ ਸੇਵਾ ਸੰਭਾਲ ਤੁਸੀਂ ਕਰਨੀ ਹੈ ਹੁਣ ਇਹ ਨਿਰਣਾ ਲਿਆ ਗਿਆ ਵੀ ਸਾਹਿਬ ਟਿੱਬੀ ਵਾਲੇ ਪਾਸੇ ਆਪਾਂ ਤੁਰਨਾ ਹੁਣ ਅੱਧੀ ਰਾਤ ਨੂੰ 8:00 ਨੂੰ ਵੱਖ ਵੱਖ ਇਤਿਹਾਸਕ ਸਰੋਤਾਂ ਵਿੱਚ ਵੱਖ ਵੱਖ ਗਿਣਤੀ ਹੈ ਲਗਭਗ 400 ਸਿੰਘਾਂ ਦੇ ਨਾਲ ਕਲਗੀਧਰ ਪਾਤਸ਼ਾਹ ਸਾਹਿਬ ਟਿੱਬੀ ਵੱਲ ਤੁਰੇ ਨੇ ਤੇ ਵਹੀਰ ਦੇ ਸਭ ਤੋਂ ਪਿੱਛੇ ਬਾਬਾ ਬੁੱਢਾ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਇਹਨਾਂ ਦੀ ਜ਼ਿੰਮੇਵਾਰੀ ਹੈ ਘੋੜਾ ਲੈ ਕੇ ਵਹੀਰ ਦੇ ਪਿੱਛੇ ਤੁਰ ਰਹੇ ਨੇ ਜੇ ਪਿੱਛੋਂ ਹਮਲਾ ਹੁੰਦਾ ਤੁਸੀਂ ਹਮਲਾ ਰੋਕਣਾ ਤੇ ਸਭ ਤੋਂ ਮੂਹਰੇ ਭਾਈ ਉਦੈ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਬੇਟੇ ਉਹ ਸਭ ਤੋਂ ਅੱਗੇ ਕਲਗੀਧਰ ਪਾਤਸ਼ਾਹ ਉਹਨਾਂ ਦੇ ਨਾਲ ਹੁਣ ਵਹੀਰ ਤੁਰਿਆ ਜਾ ਰਿਹਾ ਹੁਣ ਜਦੋਂ ਪਿੰਡ ਚੱਖੀਆਂ ਸਰਸਾ ਨਦੀ ਦਾ ਉਰਲਾ ਕੰਡਾ ਆਨੰਦਪੁਰ ਸਾਹਿਬ ਵਾਲਾ ਪਾਸਾ ਉੱਥੇ ਚੱਖੀਆਂ ਪਿੰਡ ਪਹੁੰਚਿਆ ਪਿੱਛੋਂ ਹਮਲਾ ਹੁੰਦਾ ਹੈ ਤੇ ਉੱਥੇ ਡੱਟ ਕੇ ਮੁਕਾਬਲਾ ਕਰਦੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਰਦਾਰ ਬੁੱਢਾ ਸਿੰਘ ਹੁਣ ਵੇਖੋ ਉੱਥੇ ਰਾਤ ਵੇਲੇ ਕਿਲ੍ਹਾ ਛੱਡਿਆ ਸਤਿਗੁਰੂ ਜੀ ਨੇ ਜਦੋਂ ਅੰਮ੍ਰਿਤ ਵੇਲਾ ਹੋਇਆ ਸਾਡੇ ਇਤਿਹਾਸਕ ਸਰੋਤਾਂ ਵਿੱਚ ਦਰਜ ਹੈ ਵੀ ਹਾਲਾਤ ਦੇਖੋ ਕਿਹੋ ਜਿਹੇ ਵੀ ਬਣ ਜਾਣ ਗੁਰੂ ਸਾਹਿਬ ਨੇ ਸਾਡੇ ਲਈ ਪੂਰਨੇ ਪਾਏ ਨੇ ਦੇਖੋ ਅੱਗੇ ਸਰਸਾ ਨਦੀ ਦਾ ਬਹਾਵ ਇੰਨਾ ਤੇਜ ਪੂਰੇ ਉਫਾਨ ਤੇ ਵਹਿ ਰਹੀ ਹੈ ਤੇ ਪਿੱਛੇ ਮੁਗਲ ਫੌਜ ਹੈ ਤੇ ਉੱਧਰ ਦੂਸਰਾ ਪਰਲਾ ਬੰਨਾ ਉੱਧਰ ਰੋਪੜ ਵੱਲੋਂ ਸ਼ਾਹੀ ਫੌਜ ਰੋਪੜ ਦਾ ਨਵਾਬ ਲੈ ਕੇ ਆ ਰਿਹਾ ਹੈ ਉਰਲਾ ਬੰਨਾ ਦੇਖੋ ਝੱਖੀਆਂ ਪਿੰਡ ਇੱਧਰ ਜਿਸ ਫੌਜ ਨੇ ਘੇਰਾ ਪਾਇਆ ਸੀ ਉਹ ਪਿੱਛੇ ਹਮਲਾ ਕਰਨ ਵਾਸਤੇ ਪਹੁੰਚ ਗਈ ਤੇ ਅਗਲੇ ਪਾਸੇ ਉੱਧਰ ਵੀ ਫੌਜ ਤੁਰੀ ਆ ਰਹੀ ਹੈ ਹਮਲਾ ਕਰਨ ਵਾਸਤੇ ਪਰ ਕਲਗੀਧਰ ਪਾਤਸ਼ਾਹ ਜੀ ਨੇ ਉੱਥੇ ਨਿਤਨੇਮ ਕੀਤਾ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਉੱਥੇ ਪੁੱਛਿਆ ਸੀ ਸਿੰਘਾਂ ਨੇ ਸਤਿਗੁਰੂ ਜੀ ਐਸੇ ਹਾਲਾਤਾਂ ਵਿੱਚ ਵੀ ਅੱਜ ਨਿਤਨੇਮ ਕਰਨਾ ਜ਼ਰੂਰੀ ਸੀ ਸਤਿਗੁਰੂ ਜੀ ਨੇ ਆਖਿਆ ਵੀ ਨਿਤਨੇਮ ਅਤ ਜ਼ਰੂਰੀ ਹੈ ਜਾਨ ਭਾਵੇਂ ਸਾਡੀ ਚਲੀ ਜਾਂਦੀ ਪਰ ਨਿਤਨੇਮ ਕਰਨਾ ਸਾਡੀ ਜਾਨ ਤੋਂ ਵੀ ਵੱਧ ਕੇ ਹੈ ਇਹ ਸਾਡੇ ਲਈ ਪੁਰਨੇ ਪਾਏ ਨੇ ਵੀ ਹਾਲਾਤ ਜਿਹੋ ਜਿਹੇ ਵੀ ਬਣ ਜਾਣ ਹਰ ਹਾਲਾਤ ਵਿੱਚ ਮਾਲਕ ਦਾ ਸ਼ੁਕਰਾਨਾ ਕਰਨਾ ਬਾਣੀ ਪੜ੍ਹਨੀ ਇਹ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਹੁਣ ਆਖਰ ਨਦੀ ਪਾਰ ਕਰਨ ਦਾ ਜੋ ਸਰਸਾ ਨਦੀ ਨੂੰ ਪਾਰ ਕਰਨ ਦਾ ਨਿਰਣਾ ਕਰ ਲਿਆ ਦੇਖੋ ਝੱਖੀਆਂ ਪਿੰਡ ਅਜਮੇਰ ਸਿੰਘ ਜੋ ਫੌਜ ਲੈ ਕੇ ਆਇਆ ਸੀ ਉਹਦਾ ਮੁਕਾਬਲਾ ਭਾਈ ਉਦੈ ਸਿੰਘ ਕਰ ਰਹੇ ਨੇ ਤੇ ਉੱਧਰ ਜੋ ਵਹੀਰ ਹੈ ਸਰਸਾ ਨਦੀ ਨੂੰ ਪਾਰ ਕਰਨ ਦਾ ਉਹਨਾਂ ਨੇ ਨਿਰਣਾ ਕਰ ਲਿਆ ਇੱਥੇ ਭਾਈ ਉਦੈ ਸਿੰਘ ਆਪਣੇ 100 ਸਾਥੀਆਂ ਦੇ ਨਾਲ ਸ਼ਹੀਦੀ ਜਾਮ ਪੀਂਦਾ ਤੇ ਪਰਿਵਾਰ ਜੋ ਸਤਿਗੁਰੂ ਜੀ ਨਾਲ ਸਿੰਘ ਬਚੇ ਨੇ ਸਰਸਾ ਨਦੀ ਵਿੱਚ ਉਹਨਾਂ ਨੇ ਉਤਰਨ ਦਾ ਫੈਸਲਾ ਲਿਆ ਆਖਰ ਜਦੋਂ ਬਹਾਵ ਇੰਨਾ ਜ਼ਿਆਦਾ ਹੋਣ ਕਰਕੇ ਕੁਝ ਸਿੰਘ ਸਰਸਾ ਦੇ ਭੇਟ ਚੜ੍ਹ ਗਏ ਤੇ ਜਿਹੜੇ ਪਾਰ ਹੋਏ ਕਈ ਇਕੱਲੇ ਇਕੱਲੇ ਮੁਗਲਾਂ ਦੇ ਹੱਥ ਆ ਕੇ ਉਹਨਾਂ ਨੇ ਮਾਰ ਮੁਕਾਇਆ ਪਰ ਆਖਰ ਸਤਿਗੁਰੂ ਜੀ ਦਾ ਪਰਿਵਾਰ ਪਾਰ ਹੋਇਆ
उधर सतगुरु जी ने भाई बचित्र सिंह नूं 100 सिंह दे के जिम्मेवारी लाई मलकपुर लंगड़ा उधरों जो पहाड़ी फौज ये देखो ते गल समझियो एक आनंदपुर साहब वाला पासा झखियां पिंड उत्थे भाई उदय सिंह जी ने शहादत दा जाम पीता मुगल फौज दा मुकाबला करदिआं होइआं सरसा नदी दा दूसरा पासा रोपड़ वाला पासा उत्थे भाई बचित्र सिंह जी अपने 100 साथियों दे नाल उत्थे फौज दे नाल मुगल फौज दे नाल उत्थे लोहा लै रहे ने हुण परिवार तीन हिस्सों विच वंडिआ गिआ माता सुंदर कौर जी भाई मनी सिंह जी ये दिल्ली वर कूच कर गए छोटे साहिबजादे माता गुजर कौर जी कुछ सिंह इन्हां दे नाल गुरु घर दा रसोईआ गंगू ये चौंते पिंड वल तुर गए इन्हां ने उधर नूं अपना रुख किया कलगीधर पातशाह दे नाल कुछ सिंह भाई दान सिंह भाई अमर सिंह भाई दया सिंह कुछ गिणती सिंह बाबा अजीत सिंह जी बाबा जुझार सिंह जी ए मलकपुर रंगड़ा वल तुरे हुण सतगुरु जी जदों चौंते पिंड दी जूह विच पहुंचे उत्थे खबर मिलदी है सतगुरु जी नूं वी भाई बचित्र सिंह दे नाल दे साथी सारे शहीदियां पा गए ने ते भाई बचित्र सिंह जख्मी हालत च उत्थे जूह च पए ने सतगुरु जी ने सरदार बुढ़ा सिंह ਅਤੇ ਭਾਈ ਅਜੀਤ ਸਿੰਘ ਸਹਿਬਜ਼ਾਦਾ ਅਜੀਤ ਸਿੰਘ ਦੀ ਜ਼ਿੰਮੇਵਾਰੀ ਲਾਈ ਉਹਨਾਂ ਨੂੰ ਚੁੱਕ ਕੇ ਲਿਆਂਦਾ ਜਾ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਭਾਈ ਬੁੱਢਾ ਸਿੰਘ ਜੀ ਹੁਣ ਘੋੜੇ ਤੇ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਪਹੁੰਚੇ ਹੁਣ ਸਤਿਗੁਰੂ ਜੀ ਨੇ ਨਿਰਣਾ ਕੀਤਾ ਵੀ ਕੋਟਲ ਨਿਹੰਗ ਖਾਨ ਜਾਇਆ ਜਾਏ ਕਿਉਂਕਿ ਇਸ ਘਰ ਦੀ ਸਾਂਝ ਛੇਵੇਂ ਪਾਤਸ਼ਾਹ ਤੋਂ ਗੁਰੂ ਘਰ ਨਾਲ ਬਣੀ ਹੋਈ ਸੀ ਦੇਖੋ ਅੱਗੇ ਜਾ ਕੇ ਆਪਾਂ ਇਤਿਹਾਸ ਸਰਵਣ ਕਰਾਂਗੇ ਵੀ ਗੰਨੀ ਖਾਨ ਨਵੀ ਖਾਨ ਜਦੋਂ ਗੁਰੂ ਸਾਹਿਬ ਉੱਚ ਦੇ ਪੀਰ ਬਣੇ ਇਹ ਕੋਟਲਾ ਨਿਹੰਗ ਖਾਨ ਦੀ ਪੁੱਤਰ ਉਮਰੀ ਦੇ ਭੂਆ ਦੇ ਪੁੱਤਰ ਸਨ ਹੁਣ ਸਤਿਗੁਰੂ ਜੀ ਉੱਥੇ ਪਹੁੰਚੇ ਭਾਈ ਬਚਿੱਤਰ ਸਿੰਘ ਦੇ ਜ਼ਖਮ ਬਹੁਤ ਗਹਿਰੇ ਸਨ ਖੂਨ ਜ਼ਿਆਦਾ ਵਹਿਣ ਕਰਕੇ ਬੇਹੋਸ਼ੀ ਦੀ ਹਾਲਤ ਵਿੱਚ ਮੰਜੇ ਤੇ ਲਿਆ ਕੇ ਪਾਇਆ ਗਿਆ ਹੁਣ ਕਲਗੀਧਰ ਪਾਤਸ਼ਾਹ ਜੀ ਨੇ ਨਿਹੰਗ ਖਾਨ ਨੂੰ ਆਖਿਆ ਵੀ ਇਹ ਤੇਰੀ ਜ਼ਿੰਮੇਵਾਰੀ ਹੈ ਤੇਰੇ ਸਪੁਰਦ ਕਰਕੇ ਚੱਲਿਆ ਤੂੰ ਮੱਲਮ ਪੱਟੀ ਕਰਨੀ ਹੈ ਤੇ ਇਹਦੀ ਦੇਖ ਰੇਖ ਕਰਨੀ ਹੈ ਹੁਣ ਸਤਿਗੁਰੂ ਜੀ ਅੱਗੇ ਚਮਕੌਰ ਪਿੰਡ ਵੱਲ ਤੁਰੇ ਨੇ ਤੇ ਨਿਹੰਗ ਖਾਨ ਉਹਨੂੰ ਪਤਾ ਸੀ ਵੀ ਥੋੜੇ ਸਮੇਂ ਚ ਮੁਗਲ ਫੌਜ ਨੇ ਹੁਣ ਆ ਜਾਣਾ ਹੈ ਉਹਨੇ ਆਪਣੀ ਬੇਟੀ ਮੁਮਤਾਜ਼ ਦੀ ਜ਼ਿੰਮੇਵਾਰੀ ਲਾਈ ਵੀ ਤੂੰ ਭਾਈ ਬਚਿੱਤਰ ਸਿੰਘ ਦੀ ਮੱਲਮ ਪੱਟੀ ਕਰਨੀ ਹੈ ਦੇਖਭਾਲ ਕਰਨੀ ਹੈ ਤੇ ਦੋਨਾਂ ਨੂੰ ਇੱਕ ਕਮਰੇ ਵਿੱਚ ਰੱਖ ਕੇ ਉਹਨੇ ਬਾਹਰੋਂ ਕੁੰਡਾ ਲਾ ਦਿੱਤਾ ਉਹੀ ਗੱਲ ਮੁਗਲ ਫੌਜ ਆਈ ਆ ਕੇ ਪੁੱਛਦੇ ਨੇ ਤੂੰ ਬਾਗੀ ਗੁਰੂ ਨੂੰ ਇੱਥੇ ਪਨਾਹ ਦਿੱਤੀ ਹੈ ਪਰ ਨਿਹੰਗ ਖਾਨ ਆਖਦਾ ਮੇਰੇ ਘਰ ਕੋਈ ਨਹੀਂ ਆਇਆ ਕਹਿੰਦੇ ਤੇਰੇ ਘਰ ਦੀ ਤਲਾਸੀ ਲੈਣੀ ਹੈ ਤਲਾਸੀ ਕਰਾ ਉਹਨੇ ਹਾਮੀ ਭਰ ਦਿੱਤੀ ਹੁਣ ਸਾਰੇ ਘਰ ਵਿੱਚ ਘੁਮਾਇਆ ਜਦੋਂ ਉਸ ਘਰ ਵਿੱਚ ਪਹੁੰਚਿਆ ਉਸ ਕਮਰੇ ਵਿੱਚ ਜਿੱਥੇ ਕੁੰਡਾ ਲੱਗਾ ਹੋਇਆ ਸੀ ਹੁਣ ਰੋਪੜ ਦਾ ਨਵਾਬ ਪੁੱਛਦਾ ਵੀ ਇਹਦੇ ਅੰਦਰ ਕੌਣ ਹੈ ਦੇਖੋ ਉਸ ਗੁਰੂ ਦੇ ਪਿਆਰ ਕਰਨ ਵਾਲੇ ਦੀ ਕੁਰਬਾਨੀ ਕਹਿੰਦਾ ਮੇਰਾ ਜਵਾਈ ਘਰ ਆਇਆ ਹੋਇਆ ਮੇਰੇ ਧੀ ਤੇ ਜਵਾਈ ਅੰਦਰ ਨੇ ਜੇ ਤੁਸੀਂ ਵੇਖਣਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਵਿਖਾ ਦੇਵਾਂ ਤੇ ਰੋਪੜ ਦਾ ਨਵਾਬ ਬਿਨਾਂ ਵੇਖਿਆ ਵਾਪਸ ਮੁੜ ਗਿਆ ਇਹੀ ਪਿਤਾ ਦੇ ਵਚਨ ਮੁਮਤਾਜ਼ ਦੇ ਕੰਨੀ ਪਏ ਇੱਥੇ ਸਤਸੰਗ ਜੀ ਇੱਕ ਗੱਲ ਧਿਆਨ ਦੇਣ ਵਾਲੀ ਹੈ ਬੀਬੀ ਮੁਮਤਾਜ਼ ਉਹਨੇ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਇਆ ਇਹਦੇ ਤੋਂ ਪਹਿਲਾਂ ਉਹਦਾ ਰਿਸ਼ਤਾ ਬੱਸੀ ਪਠਾਣਾ ਇੱਕ ਪਠਾਣ ਦੇ ਨਾਲ ਹੋ ਚੁੱਕਾ ਸੀ ਜਦੋਂ ਪਿਤਾ ਨੇ ਆਖਿਆ ਕਿਉਂਕਿ ਭਾਈ ਬਚਿੱਤਰ ਸਿੰਘ ਜੀ ਸ਼ਹੀਦੀ ਹੋ ਗਈ ਸ਼ਹਾਦਤ ਦਾ ਜਾਮ ਪੀ ਗਏ ਹੁਣ ਪਿਤਾ ਨੇ ਕਿਹਾ ਬੇਟੀ ਤੇਰਾ ਨਿਕਾਹ ਕਹਿੰਦੀ ਪਿਤਾ ਜੀ ਨਿਕਾਹ ਦਾ ਸਵਾਲ ਨਹੀਂ ਪੈਦਾ ਹੁੰਦਾ ਤੁਸੀਂ ਬਚਨ ਆਖੇ ਸਨ ਤੁਹਾਡੇ ਮੂੰਹੋਂ ਬਚਨ ਨਿਕਲੇ ਸਨ ਵੀ ਮੇਰੇ ਧੀ ਤੇ ਜਵਾਈ ਅੰਦਰ ਨੇ ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਪਰਮੇਸ਼ਰ ਮੰਨ ਕੇ ਉਹਦੀ ਸੇਵਾ ਕੀਤੀ ਹੈ ਵੀ ਲਗਭਗ 125 ਸਾਲ ਉਮਰ ਉਹਨਾਂ ਨੇ ਸੰਸਾਰ ਤੇ ਭੋਗੀ ਪਰ ਉਹਨਾਂ ਨੇ ਮੁੜ ਨਿਕਾਹ ਨਹੀਂ ਕਰਾਇਆ ਵੀ ਉਹੋ ਜਿਹੇ ਗੁਰੂ ਨੂੰ ਪਿਆਰ ਕਰਨ ਵਾਲੇ ਗੁਰੂ ਤੋਂ ਆਪਣਾ ਆਪਾ ਕੁਰਬਾਨ ਕਰਨ ਵਾਲੇ ਮੁਸਲਮਾਨ ਵੀ ਸਨ ਸਿੱਖ ਤਾਂ ਆਪਣਾ ਆਪਾ ਵਾਰਦੇ ਸਨ ਪਰ ਜਿਨ੍ਹਾਂ ਨੇ ਗੁਰੂ ਨੂੰ ਨੇੜੇ ਹੋ ਕੇ ਜਾਣਿਆ ਉਹਨਾਂ ਨੇ ਆਪਾ ਕੁਰਬਾਨ ਕਰ ਦਿੱਤਾ ਹੁਣ ਇਸ ਤਰ੍ਹਾਂ ਗੁਰੂ ਸਾਹਿਬ ਪਹੁੰਚੇ ਨੇ ਚਮਕੌਰ ਪਿੰਡ ਉੱਥੇ ਜਾ ਕੇ ਸਤਿਗੁਰੂ ਜੀ ਨੇ ਜਾ ਕੇ ਬੁੱਧੀ ਚੰਦ ਰਾਵਤ ਨੂੰ ਜਾ ਕੇ ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਸਾਨੂੰ ਆਪਣੀ ਹਵੇਲੀ ਦੇ ਕਿਉਂਕਿ ਸਤਿਗੁਰੂ ਜੀ ਨੂੰ ਪਤਾ ਸੀ ਬਹੁਤ ਵੱਡੀ ਗਿਣਤੀ ਵਿੱਚ ਮੁਗਲ ਫੌਜ ਆ ਰਹੀ ਹੈ ਕੋਈ ਐਸਾ ਟਿਕਾਣਾ ਮਿਲ ਜਾਏ ਕਿਉਂਕਿ ਗੁਰੂ ਸਾਹਿਬ
ਰਣਨੀਤਿਕ ਜਰਨੈਲ ਸਨ ਵੀ ਉੱਥੇ ਰਣਨੀਤੀ ਬਣਾ ਕੇ ਇਹਨਾਂ ਦੇ ਨਾਲ ਮੁਕਾਬਲਾ ਕੀਤਾ ਜਾਏ। ਆਖਿਰ ਬੁੱਧੀ ਚੰਦ ਰਾਵਤ ਨੇ ਆਪਣੀ ਕੱਚੀ ਹਵੇਲੀ ਗਾਰੇ ਦੀ ਚਿਣਾਈ ਸੀ ਜਿਹਦੇ ਵਿੱਚ ਉਹ ਹਵੇਲੀ ਸਤਿਗੁਰ ਨੂੰ ਦੇ ਦਿੱਤੀ। ਸਤਿਗੁਰ ਜੀ ਨੇ ਉੱਥੇ ਹੀ ਜਾ ਕੇ ਮੋਰਚਾ ਬੰਦੀ ਕੀਤੀ। ਆਖਿਰ ਸ਼ਾਮਾਂ ਪੈ ਗਈਆਂ। ਹੁਣ ਜਦੋਂ ਸ਼ਾਮਾਂ ਪੈ ਗਈਆਂ, ਹੁਣ ਸਿੰਘ ਭੁੱਖੇ ਭਾਣੇ ਸਰਸਾ ਨਦੀ ਪਾਰ ਕਰਕੇ ਆਏ ਸਨ। ਹੁਣ ਜ਼ਖਮੀ ਸ਼ੇਰ ਦੇ ਤਰ੍ਹਾਂ ਦਹਾੜਨ ਲੱਗੇ। ਆਖਿਰ ਸਿੰਘਾਂ ਨੇ ਸਤਿਗੁਰ ਜੀ ਨੇ ਆਖਿਆ, ਸਤਿਗੁਰ ਜੀ ਜੇ ਤੁਸੀਂ ਸਾਨੂੰ ਇਜਾਜ਼ਤ ਦੇ ਦੇਵੋ, ਦੁਸ਼ਮਣ ਸੁੱਤਾ ਪਿਆ। ਹੁਣ ਤੇ ਕਵੀ ਦੀ ਉਡਾਰੀ ਹੈ। ਕਵੀ ਲਿਖਦਾ, ਮਿੱਟੀ ਤੱਕ ਉਡਾ ਦੇਗੇ ਦੁਸ਼ਮਣ ਕੇ ਚਮਨ ਕੀ, ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਣ ਕੇ ਚਮਨ ਕੀ, ਵੀ ਸਾਨੂੰ ਆਗਿਆ ਦਿਓ। ਪਰ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ, ਨਹੀਂ, ਭਾਵੇਂ ਸਾਡੀ ਗਿਣਤੀ ਥੋੜੀ ਹੈ। ਹੁਣ ਤੇ ਸਾਧ ਸੰਗਤ ਚ ਇੱਕ ਗੱਲ ਧਿਆਨ ਦਿਓ, 40 ਸਿੰਘ, 5 ਪਿਆਰੇ, 2 ਸਾਹਿਬਜ਼ਾਦੇ ਤੇ ਕਲਗੀਧਰ ਪਾਤਸ਼ਾਹ, ਲਗਭਗ 48-49 ਗਿਣਤੀ ਬਣਦੀ ਹੈ। ਵੀ ਗਿਣਤੀ ਭਾਵੇਂ ਸਾਡੀ ਥੋੜੀ ਹੈ, ਪਰ ਅਸੀਂ ਸੁੱਤੇ ਦੁਸ਼ਮਣ ਤੇ ਹਮਲਾ ਲਈ ਕਰਨਾ, ਵੰਗਾਰ ਕੇ ਦਿਨ ਚੜੇਗਾ ਜੰਗ ਲੜਾਂਗੇ, ਜੰਗ ਵਿੱਚ ਸ਼ਹੀਦੀ ਪਾਵਾਂਗੇ। ਆਖਿਰ ਕਲਗੀਧਰ ਪਾਤਸ਼ਾਹ ਜੀ ਨੇ ਦਰਵਾਜ਼ੇ ਤੇ ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਇਹਨਾਂ ਨੂੰ ਦਰਵਾਜ਼ੇ ਤੇ ਪਹਿਰੇਦਾਰ ਨਿਯੁਕਤ ਕੀਤਾ ਤੇ 8-8 ਸਿੰਘ ਗੜੀ ਦੇ ਅੰਦਰ ਸਤਿਗੁਰੂ ਜੀ ਨੇ ਚਾਰੇ ਪਾਸੋਂ ਸਤਿਗੁਰੂ ਨਿਯੁਕਤ ਕਰ ਦਿੱਤੇ। ਆਪ ਸਤਿਗੁਰੂ ਜੀ ਮੋਂਟੀ ਤੇ ਚੜ ਕੇ ਉਹਨਾਂ ਨੇ ਜਾਇਜ਼ਾ ਲਿਆ ਵੀ ਕਿੱਧਰੋਂ ਮੁਗਲ ਫੌਜ ਆ ਸਕਦੀ ਹੈ। ਹੁਣ ਸਿੰਘਾਂ ਨੂੰ ਹਦਾਇਤ ਕੀਤੀ, ਸਮਝਾਇਆ ਵੀ ਕਿਸ ਕਿਸ ਤਰੀਕੇ ਦੇ ਨਾਲ ਹਮਲਾ ਕਰਨਾ। ਹੁਣ ਇੱਥੇ ਕਵੀ ਨੇ ਉਡਾਰੀ ਲਈ ਆ, ਉਹ ਲਿਖਦਾ ਹੈ ਵੀ ਸਿੰਘ ਹਾਰੇ ਥੱਕੇ ਭੁੱਖੇ ਪਾਣੀ ਬਸਤਰ ਗਿੱਲੇ ਜਦੋਂ ਚਮਕੌਰ ਦੀ ਗੜੀ ਵਿੱਚ ਪਹੁੰਚੇ। ਉਹ ਲਿਖਦਾ, ਕੁਛ ਲੇਟ ਗਏ ਜ਼ਮੀਨ ਪਰ ਖਾਕ ਜੀਨ ਵਿਛਾ ਕਰ, ਕੁਛ ਪਹਿਰਾ ਦੇਣੇ ਲੱਗੇ ਹੱਥ ਮੇ ਤਲਵਾਰ ਉਠਾ ਕਰ। ਵੀ ਕੁਝ ਲੇਟ ਗਏ, ਕੁਝ ਨੇ ਜੋ ਘੋੜੀ ਦੀ ਕਾਠੀਆਂ ਸਨ ਜਿਨ੍ਹਾਂ ਵਿੱਚ ਜੋ ਕੱਪੜਾ ਸੀ ਉਹੀ ਹੇਠਾਂ ਵਿਛਾਇਆ, ਉਹਦੇ ਤੇ ਲੇਟ ਕੇ ਕੋਈ ਨੇ ਉਹੀ ਕੱਪੜਾ ਉੱਪਰ ਕੀਤਾ, ਕਿਉਂਕਿ ਉੱਥੇ ਕੋਈ ਗਰਮ ਕੱਪੜਿਆਂ ਵਸਤਰਾਂ ਦਾ ਤਾਂ ਇੰਤਜ਼ਾਮ ਨਹੀਂ ਸੀ। ਕੁਝ ਲੇਟ ਗਏ ਜ਼ਮੀਨ ਪਰ ਖਾਕ ਜੀਨ ਵਿਛਾ ਕਰ, ਕੁਝ ਪਹਿਰਾ ਦੇਣੇ ਲੱਗੇ ਹੱਥ ਮੇ ਤਲਵਾਰ ਉਠਾ ਕਰ। ਕਹਿੰਦਾ, ਅੱਧੀ ਰਾਤ ਹੋ ਗਈ, ਸਿੰਘ ਹਾਰੇ ਥੱਕੇ ਸੀ ਸੋ ਗਏ। ਜਦੋਂ ਰਾਤ ਅਖੀਰਲਾ ਪਹਿਰ ਆਇਆ, ਫਿਰ ਕਵੀ ਲਿਖਦਾ, ਦੇਖੋ ਕਵੀ ਦੀ ਆਪਣੀ ਉਡਾਰੀ ਹੈ, ਜਬ ਰਾਤ ਇੱਕ ਪਹਿਰ ਰਹਿ ਗਈ, ਗੁਰੂ ਖੇਮੇ ਸੇ ਬਾਹਰ ਆਏ, ਦੋਨੋ ਹੀ ਸਾਹਿਬਜ਼ਾਦੇ ਸੋਤੇ ਹੋਏ ਪਾਏ। ਸਤਿਗੁਰੂ ਜੀ ਆਏ, ਆਪਣੇ ਦੋਨੇ ਸਾਹਿਬਜ਼ਾਦਿਆਂ ਨੂੰ ਵੇਖਿਆ, ਕਿਉਂਕਿ ਸਤਿਗੁਰੂ ਜਾਣੀ ਜਾਣ ਸਨ ਵੀ ਕੱਲ ਦੁਨੀਆਂ ਦੀ ਉਹ ਅਨੋਖੀ ਜੰਗ ਲੜਨੀ ਹੈ ਜੋ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ, 1.25 ਲੱਖ ਸੇ ਏਕ ਲੜਾਊ ਤਵੈ ਗੋਬਿੰਦ ਸਿੰਘ ਨਾਮ ਕਹਾਊ। ਵੀ ਕੱਲ ਇਹਨਾਂ ਨੇ ਮੇਰੇ ਕੋਲ ਨਹੀਂ ਰਹਿਣਾ, ਮੇਰੇ ਇਹਨਾਂ ਪਿਆਰੇ ਸਿੰਘਾਂ ਨੇ ਵੀ ਕੱਲ ਸ਼ਹੀਦੀਆਂ ਪਾ ਜਾਣੀਆਂ ਨੇ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਨਿਹਾਰਿਆ, ਉਹਨਾਂ ਦੇ ਦੁਮਾਲੇ ਠੀਕ ਕੀਤੇ, ਇਕੱਲੇ ਇਕੱਲੇ ਸਿੰਘ ਕੋਲ ਗਏ ਜਾ ਕੇ ਉਹਨਾਂ ਦੇ ਹੱਥ ਵੇਖੇ, ਹੱਥ ਵੱਡੇ ਵੱਡੇ ਹੱਥਾਂ ਵਿੱਚ ਜ਼ਖਮ ਪੈ ਚੁੱਕੇ ਸਨ, ਜੰਗ ਲੜ ਲੜ ਕੇ ਸ਼ਸਤਰ ਚਲਾ ਚਲਾ ਕੇ। ਸਤਿਗੁਰੂ ਜੀ ਦਾ ਦਸਤਾਰਾ ਢਿੱਲਾ, ਉਹਦੇ ਦਸਤਾਰ ਠੀਕ ਕੀਤੀ, ਜਿਹਦੇ ਵਾਲ ਵਿਖਰੇ ਸਨ ਦੁਆਰ ਕੇਸਾਂ ਨੂੰ ਝਾੜ ਕੇ ਦੁਬਾਰਾ ਮੁੜ ਉਹਨਾਂ ਦਾ ਜੂੜਾ ਕੀਤਾ। ਹੁਣ ਇਸ ਤਰ੍ਹਾਂ ਸਤਿਗੁਰੂ ਜੀ, ਸਿੰਘ ਸੋ ਗਏ ਨੇ ਪਰ ਸਤਿਗੁਰੂ ਜੀ ਜਾਗ ਰਹੇ ਨੇ। ਤੇ ਸਤਿਗੁਰੂ ਜੀ ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ, ਆਪਣੇ ਜੀਵਨ ਕਾਲ ਦੌਰਾਨ ਸਤਿਗੁਰੂ ਨੇ ਸਭ ਤੋਂ ਵੱਧ ਜਿਹੜੇ ਤੀਰ ਨੇ ਚਮਕੌਰ ਦੀ ਗੜੀ ਵਿੱਚ ਚਲਾਏ। ਜਦੋਂ ਵੱਧ ਤੀਰ ਚਲਾਉਣੇ ਹੁੰਦੇ ਸਨ, ਉਹ ਲੋਹੇ ਦੇ ਛੱਲੇ ਉਹ ਉਂਗਲਾਂ ਵਿੱਚ ਪਾਏ ਜਾਂਦੇ ਸਨ ਵੀ ਉਂਗਲਾਂ 'ਚ ਜ਼ਖਮ ਨਾ ਹੋ ਜਾਏ। ਮੰਡੀ ਗੋਬਿੰਦਗੜ੍ਹ ਉੱਥੇ ਗੁਰਦੁਆਰਾ ਸਾਹਿਬ, ਉੱਥੇ ਦਾ ਜਿਹੜਾ ਇਤਿਹਾਸ ਵੀ ਕਲਗੀਧਰ ਪਾਤਸ਼ਾਹ ਜੀ ਨੇ ਇੰਨੇ ਤੀਰ ਚਲਾਏ, ਉਂਗਲਾਂ ਸੁੱਜ ਗਈਆਂ, ਜਿਹੜੇ ਛੱਲੇ ਉਂਗਲਾਂ ਵਿੱਚ ਤੀਰ ਚਲਾਉਣ ਵਾਸਤੇ ਪਾਏ ਸਨ ਉਹ ਨਹੀਂ ਉਤਰੇ, ਉਂਗਲਾਂ ਵਿੱਚ ਸੋਜਸ ਆ ਗਈ। ਵੀ ਇੱਥੇ ਲੁਹਾਰ ਕੋਲੋਂ ਛੱਲੇ ਕਟਵਾਏ ਸਤਿਗੁਰੂ ਜੀ ਨੇ। ਦੇਖੋ ਸਤਿਗੁਰੂ ਜੀ ਸਾਡੇ ਲਈ ਕਿੰਨੀ ਕੁਰਬਾਨੀ, ਆਪਣਾ ਸਭ ਕੁਛ ਸਤਿਗੁਰੂ ਜੀ ਵਾਰ ਕੇ ਗਏ। ਸਤਿਗੁਰੂ ਜੀ ਕੁਰਬਾਨੀਆਂ ਨੂੰ ਵੇਖਦਾ ਤਾਂ ਅੱਲਾ ਯਾਰਖਾ ਯੋਗੀ ਲਿਖਦਾ, ਕਰਤਾਰ ਕੀ ਸੁਗੰਧ ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ ਗੁਰੂ ਗੋਬਿੰਦ ਕੀ ਹੋ ਕੰਮ ਹੈ। ਜਿੰਨੀ ਵੀ ਤਾਰੀਫ ਕਲਗੀਧਰ ਪਾਤਸ਼ਾਹ ਜੀ ਕੀਤੀ ਜਾਏ ਥੋੜੀ ਹੈ। ਵੀ ਚਮਕੌਰ ਦੀ ਗੜੀ ਵਿੱਚ ਆਪਣੇ ਪੁੱਤਰਾਂ ਨੂੰ ਆਪਣੇ ਹੱਥੀ ਤੋਰ ਕੇ ਜੈਕਾਰੇ ਗਜਾਣੇ ਇਹ ਕਲਗੀਧਰ ਪਾਤਸ਼ਾਹ ਹੀ ਕਰ ਸਕਦੇ ਨੇ, ਹੋਰ ਕੋਈ ਨਹੀਂ। ਹੁਣ ਕਲਗੀਧਰ ਪਾਤਸ਼ਾਹ ਜਫ਼ਰਨਾਮੇ ਵਿੱਚ ਇੱਥੇ ਲਿਖਿਆ ਚਮਕੌਰ ਦੀ ਗੜੀ ਬਾਬਤ ਔਰੰਗਜ਼ੇਬ ਨੂੰ, ਵੀ ਔਰੰਗਜ਼ੇਬ ਜਿਨ੍ਹਾਂ ਜਰਨੈਲਾਂ ਤੇ ਤੂੰ ਭਰੋਸਾ ਕਰਕੇ ਬੈਠਾ ਸੀ, ਸਭ ਤੋਂ ਪਹਿਲਾਂ ਤੇਰਾ ਨਾਹਰ ਖਾਨ ਮਲੇਰਕੋਟਲੇ ਦਾ, ਉਹਨੇ ਆ ਕੇ ਵੰਗਾਰਿਆ
इन्नी वड्डी फौज तुसी एक बंदे नूं नहीं फड़ सके, उन्हें तो बंदा ही आखना सी। हुण कलगीधर पातशाह आखदे ने पौड़ी लाई, पौड़ी ला के आखदे ने ओ जिवें उपर चढ़िया हवेली ते कहिंदे मैनूं दा सिर नजर आ गया भी मैं अपने पत्थे विचों एक तीर कढ़िया ते तीर चलाया, इको तीर दे नाल ओदी मैं जिहड़ी गर्दन है ओ धड़ नालों अलग कर दित्ती ते धड़ अलग ते गर्दन लहदी हो गई जिते हेठां डिगी। दूजा जरनैल ख्वाजा खिजर खान जिन्हों बहुत वड्डे तों लकब दे के रुतबे दे के नवाजिया, ओह भी आया, ओनू भी अपना एक तीर बख्शदा पर ओह हेठां बह गया, जिन्हों सतगुरु जी ने मरदूद खान लिखे है भी डरपोक होके ख्वाजा खिजर खान जिन्हों बहुत वड्डे रुतबे दे के तू नवाजिया, जिदे ते तैनू बहुत वड्डा भरोसा सी, ओह ख्वाजा मरदूद ओ आखदे लुक गया हेठां बह गया, जे मैनूं नजर आउंदा ते एक तीर मैं ओनू भी बख्शदा ते ओनू भी मार मुकाउंदा ख्वाजा खिजर खान नूं। हुण देखो एक पासे 40 सिंह ते बाहर 10 लख फौज घेरा पा के बैठी है, अंदर सतगुरु जी दे भुखे भाणे सिंह, पंज सिंघां दा जत्था सतगुरु जी भेजदे ने जाके जंग दे मैदान विच जूझदे, दुश्मनां दे आहू लांदे ते आखर शहीदी जाम पी जांदे। आखर दुपहरां पै गईआं, हुण इन्नी वड्डी फौज दे नाल मुकाबला कदों तक करदे, हुण अपने आप जदों सिंघां दी गिणती हुण घट गई क्योंकि पंज सिंघां दा जत्था जाणा बाहर जाके शहीदी जाम पीणा, हुण अपने आप साहिबजादा अजीत सिंह जी सतगुरु सामने आए, आके आग्या मंगी सतगुरु जी पिता जी मैनू आग्या बख्शो मैं जंग दे मैदान विच जाके दुश्मनां दे नाल दो हथ करां। कलगीधर पातशाह जी ने साहिबजादा अजीत सिंह जी नूं अपनी छाती दे नाल लाया, नाले कह दिता बेटा जे मैं तैनूं आवाज मार के जंग विच भेजदा ते इतिहास कुछ हुण होर होणा सी, पर तूं अपने आप कुर्बान होण वास्ते अपने आप नूं भेटा कीता है। एक याद रखी जदों कदे पंथ विच भीड़ बनेगी तेरी उम्र दे नौजवान अपना आपा आप आके कुर्बान कर देणगे, उन्हां नूं आवाज मारन दी लोड़ नहीं पैणी। जे मैं तैनूं आवाज मार के जंग दे मैदान विच भेजदा ते इतिहास कुछ होर होणा सी, पर हुण तक मैनूं लोक यही आखदे सन शहीद पिता दा पुत्तर है, पर तेरे जान तों बाद अज मैनूं जिहड़ा लकब मिलना है जिहड़ा मैनूं रुतबा मिलना है मैं शहीद पुत्तरां दा पिता वी अखवाउणा है। आखर कलगीधर पातशाह जी ने साहिबजादा अजीत सिंह जी अपने कोल बनाया। अल्लाह यार खजोगी लिखदा है हुण कवि दी उडारी है, देते हैं हम खंजर इसे शमशीर समझना, देते हैं हम खंजर इसे शमशीर समझना, जितने भी मरे इसे बेपीर समझना। सतगुरु जी ने शस्त्र दिते, आप सतगुरु जी ने जाके देखो कलगीधर पातशाह जी का जिगरा, आप जाके हवेली का दरवाजा खोलिया ते कलगीधर पातशाह मोंटी तो उपरों तीरां की वरखा कर रहे ने ते साहिबजादा अजीत सिंह अपने जथे दे नाल दुश्मनां दी भीड़ नूं चीरदे होए दुश्मनां दे आहू लाउंदे होए अगे वधदे जा रहे ने। दुश्मनां विच हलचल मच गई क्योंकि ऐसी बहादुरी दे नाल साहिबजादा अजीत सिंह जी लड़ रहे सन कि दुश्मन वेख के हैरान हो गए। आखर 10 लख फौज सी, आखर उन्हां दी शहादत होई जदों शरीर जमीन ते डिगा ते कलगीधर पातशाह उन्हां दे अखां विच पुत्तर मोह नूं लैके कोई वैराग वाले अथरू नहीं ਸਗੋਂ ਸਤਿਗੁਰੂ ਜੀ ਨੇ ਉੱਥੇ ਜਕਾਰਾ ਗਜਾਇਆ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਇਹ ਪਰਮਾਤਮਾ ਇਹ ਵਾਹਿਗੁਰੂ ਤੂੰ ਜਿਹੜੀ ਮੈਨੂੰ ਅਮਾਨਤ ਦੇ ਕੇ ਸੰਸਾਰ ਤੇ ਭੇਜਿਆ ਸੀ ਉਹਦੇ ਵਿੱਚੋਂ ਪਹਿਲੀ ਕਿਸ਼ਤ ਮੈਂ ਮੋੜ ਦਿੱਤੀ ਹੈ, ਕੁਝ ਅਮਾਨਤ ਮੈਂ ਅਦਾ ਕਰ ਦਿੱਤੀ ਤੇ ਅੱਲਾ ਯਾਰ ਖਾ ਯੋਗੀ ਲਿਖਦਾ ਹੈ ਵੀ ਸ਼ਹੀਦ ਪੁੱਤਰ ਨੂੰ ਵੇਖ ਕੇ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਵਾਹ ਪਿਸਰ ਕਿਆ ਖੂਬ ਲੜੇ ਹੋ, ਵਾਹ ਪਿਸਰ ਕਿਆ ਖੂਬ ਲੜੇ ਹੋ, ਲੜਤੇ ਕਿਉਂ ਨਾ ਗੋਬਿੰਦ ਕੇ ਫਰਜੰਦ ਬੜੇ ਹੋ। ਵਾਹ ਪੁੱਤਰ ਕੀ ਖੂਬ ਜਾ ਕੇ ਜੰਗ ਦੇ ਮੈਦਾਨ ਵਿੱਚ ਤਲਵਾਰ ਵਾਹੀ,
जिन्ने भी शस्त्र सन सारे शस्त्रां दी वरतों साहिबजादा अजीत सिंह ने कीती। आखर उन्हां दी शहादत होई ते उहदे तों बाद साहिबजादा जुझार सिंह दोनों हाथ जोड़ के कलगीधर पातशाह जी कोल आए। कहिंदे सतगुरु जी मैनू आग्या बख्शिश करो। पर कलगीधर पातशाह जी ने आख्या, बार जंग दा मैदान है, तुसीं अज तक कोई जंग नहीं लड़ी। तुहाडे भरा नूं जंग लड़न विच मुहारत हासिल सी, उन्हां ने कई जंगां लड़ियां। पर बाबा जुझार सिंह जी ने जड़ी गल आखी भी लड़ना नहीं ते जंग दे मैदान विच मरना तां हुंदा है, मैनूं आग्या बख्शिश करो। ते उत्थे शायर लिखदा है, अल्लाह यार का योगी, बाही से बिछड़ कर हमें जीना नहीं आता, खाना पीना सोना नहीं बाता, मैनूं आग्या बख्शो। हुण सतगुरु जी ने हामी भर दित्ती, फिर नाल गल आखी, मेरे एक मन की ख्वाहिश है, इच्छा है। हुण की आखे है, उत्थे कवि लिखदा है, ख्वाहिश है तुम्हें हम जंग में तेग चलाते हुए वेखें, ख्वाहिश है बेटा हम तुम्हें तेग चलाते हुए देखें, आंखों से बरछी खाते हम तुम्हें देखें। देखो भी मेरी मन की इच्छा है भी तू जंग दे मैदान विच जा बेटा, ख्वाहिश है तुम्हें हम तेग चलाते हुए देखें, इन आंखों से जंग के मैदान में बरछी खाते हुए देखें। नाल आख्या, पुत्र तू जंग दे मैदान विच चले है, जदों शहीदी जाम पीना तेरा मुख मेरे वल होना चाहिए, मैं वेखा कि मेरा पुत्र कितने घबरा तो नहीं गया, जदों तेरिया अंदरां बाहर निकलन तेरा मुख मेरे वल होना चाहिए, क्योंकि सतगुरु जी नूं पता सी बाहर जंग दा मैदान है, बहुत वड्डी फौज है, भी कदों तक दुश्मन दा मुकाबला करना है। आखिर देखो कलगीधर पातशाह जी ने एक पुत्र शहीद हो गया, सामने जंग दे मैदान विच पिया है, ते दूजे पुत्र नूं हत्थी आप थापड़ा दे के जंग दे मैदान विच भेजिया। हुण जत्थे दे नाल बाबा जुझार सिंह जाके जंग दे मैदान विच जूझ रहे ने, ते कलगीधर पातशाह उपरों तीरां दी वरखा कर रहे ने। सतसंग जी हुण जदों शहादत हुंदी है, कलगीधर पातशाह जी ने हुण फिर जकारा गजाया ते परमात्मा दा शुकराना कीता, हे परमात्मा जिहड़ा मैं तेरा करजा सी दूजी किस्त मैं तेनूं अदा कर दित्ती, मैं दूजा करजा जिहड़ा दूजी किस्त मैं तेनूं अदा कर दित्ती, तेरे दित्ते होए करजे विचों कुछ मैं अदा कर दित्ता। धन कलगीधर पातशाह। हुण आपां सारे परिवारां वाले बैठे आ, बच्चे नूं कितें कंडा भी चुभ जाए ना ते मां बाप की हालत वेखण वाली हुंदी है। धन कलगीधर पातशाह जवान पुत्रां नूं अपने हत्थी तोड़ के जंग दे मैदान में शहीद करा दिता। पिता पुत्र जवान नाल तुरदा होवे ना, वह मूंह कुछ ना बोले पर अंदरों खेड़े विच हुंदा है भी मेरा पुत्र जवान हो गया, मेरे बराबर तो हो गया है। पर धन कलगीधर पातशाह जिन्होंने अपने जवान पुत्रां नूं अपने हत्थी मैदान विच तोड़ के अखां दे सामने शहीद होंदिआं वेख ते उन्होंने चमकौर दी गढ़ी विच जकारे गजाए। हुण शामां पै गईआं, रात पै गई, हुण कलगीधर पातशाह जी ने निर्णा कर लिया भी कल सवेरे जंग दे मैदान विच जाके दुश्मनां दे नाल दो हथ मैं करांगा। जदों इह गल भाई दया सिंह भाई मान सिंह जी नूं पता लगी ते उन्होंने कहा, सतगुरु जी तुसीं जंग दे मैदान विच नहीं जा सकदे, क्योंकि अगर तुहानूं कुछ हो जाए तो असी सारे रल के तुहाडे वर्गा गुरु पैदा नहीं कर सकते, असी जंग दे मैदान विच शहीदियां पावांगे, शहीदी जाम पीवांगे, तुसीं बच के ते साडे वर्गे तुसीं लखां सिंघ मुड तैयार कर लैणे ने। पर कलगीधर पातशाह जी ने आख्या, किवें हो सकदा है भी मैं जंग दे मैदान विचों भज जां, भी मैं जंग लड़ांगा। आखर सिंघां ने कलगीधर पातशाह जी दे गुरु चेले वाले सिधांत नूं अपनाया। पंज सिंघां ने ਇਹ ਮਤਾ ਪਾਸ ਕਰਕੇ ਸਤਿਗੁਰੂ ਜੀ ਨੂੰ ਹੁਕਮ ਜਾਰੀ ਕਰ ਦਿੱਤਾ, ਸਤਿਗੁਰੂ ਜੀ ਤੁਸੀਂ ਅੰਮ੍ਰਿਤ ਛਕਾਉਣ ਵੇਲੇ ਆਖਿਆ ਸੀ ਪੰਜਾਂ ਵਿੱਚ ਪਰਮੇਸ਼ਰ ਵਸਦਾ ਹੈ, ਵੀ ਖਾਲਸਾ ਮੇਰੀ ਜਾਨ ਹੈ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ, ਵੀ ਅਸੀਂ ਤੁਹਾਨੂੰ ਇਹ ਹੁਕਮ ਕਰਦੇ ਹਾਂ ਪੰਜ ਪਿਆਰਿਆਂ ਦੇ ਰੂਪ ਵਿੱਚ ਵੀ ਤੁਸੀਂ ਚਮਕੌਰ ਦੀ ਗੜੀ ਛੱਡ ਕੇ ਚਲੇ ਜਾਓ। ਪਰ ਸਤਿਗੁਰੂ ਜੀ ਨੇ ਆਖਿਆ ਵੀ ਮੈਂ ਐਵੇਂ ਚੁੱਪ ਕਰਕੇ ਨਹੀਂ ਲੰਘਣਾ, ਮੈਂ ਆਵਾਜ਼ ਮਾਰ ਕੇ ਲੰਘਾਂਗਾ, ਉੱਥੇ ਤਾੜੀ ਸਾਹਿਬ ਗੁਰਦੁਆਰਾ ਹੈ। ਤੇ ਸਤਿਗੁਰੂ ਜੀ ਨੇ ਆਖਰ ਨਿਰਣਾ ਕਰ ਲਿਆ ਚਮਕੌਰ ਦੀ ਗੜੀ ਨੂੰ ਛੱਡਣ ਦਾ। ਹੁਣ ਰਾਤ ਵੇਲੇ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਗੜੀ ਨੂੰ ਛੱਡਿਆ, ਭਾਈ ਦਇਆ ਸਿੰਘ ਭਾਈ ਮਾਨ ਸਿੰਘ ਪੰਜ ਪੈਰ ਇਹਨਾਂ ਨੂੰ ਦੱਸਿਆ
ਵੀ ਤਾਰੇ ਦੀ ਸੀਧ ਵਿੱਚ ਆਉਣਾ ਹੈ। ਹੁਣ ਸਤਿਗੁਰੂ ਜੀ ਨੇ ਉੱਚੀ ਦੇ ਕੇ ਆਵਾਜ਼ ਵਿੱਚ ਆਖਿਆ ਵੀ ਸਿੱਖਾਂ ਦਾ ਗੁਰੂ ਜਾ ਰਿਹਾ ਹੈ ਤੇ ਜਿੰਨੀ ਮੁਗਲ ਫੌਜ ਵਿੱਚ ਹਲਚਲ ਪੈਦਾ ਹੋ ਗਈ ਪਰ ਸਤਿਗੁਰੂ ਸੁਰੱਖਿਅਤ ਲੰਘ ਗਏ। ਹੁਣ ਤੇ ਸਾਧ ਸੰਗਤ ਚ ਗੱਲ ਧਿਆਨ ਰੱਖਿਓ, ਆਪਾਂ ਇਹ ਸਾਰੇ ਜਾਣਦੇ ਹਾਂ ਵੀ ਕਲਗੀਧਰ ਪਾਤਸ਼ਾਹ ਜਦੋਂ ਮਾਛੀਵਾੜ ਦੇ ਜੰਗਲਾਂ ਵਿੱਚ ਪਹੁੰਚੇ ਨਾ ਸਤਿਗੁਰੂ ਜੀ ਕੋਲ ਘੋੜਾ ਸੀ ਨਾ ਬਾਜ ਤੇ ਨਾ ਪੈਰਾਂ ਵਿੱਚ ਜੋੜਾ ਸੀ। ਸਾਧ ਸੰਗਤ ਜੀ ਜਿਹੜਾ ਕਲਗੀਧਰ ਪਾਤਸ਼ਾਹ ਜੀ ਦਾ ਜੋੜਾ ਉਹ ਸਤਿਗੁਰੂ ਜੀ ਨੇ ਚਮਕੌਰ ਦੀ ਗੜੀ ਵਿੱਚ ਉਤਾਰ ਦਿੱਤਾ ਸੀ। ਸਿੰਘਾਂ ਨੇ ਪੁੱਛਿਆ ਸਤਿਗੁਰੂ ਜੀ ਬਾਹਰ ਜਾਣਾ, ਬੜੇ ਵਿਖੜੇ ਰਾਹਾਂ ਤੋਂ ਲੰਘ ਕੇ ਜਾਣਾ ਸਤਿਗੁਰੂ ਜੀ। ਉਦੋਂ ਸਤਿਗੁਰੂ ਜੀ ਨੇ ਆਖਿਆ ਸੀ ਬਾਹਰ ਜੰਗ ਦਾ ਮੈਦਾਨ ਹੈ, ਮੇਰੇ ਕਈ ਸਿੰਘ ਪਿਆਰੇ ਸ਼ਹੀਦ ਹੋਏ ਪਏ ਨੇ, ਕਿਸੇ ਦੇ ਕੇਸ ਖਿਲ ਰਹੇ ਹੋਣਗੇ, ਮੈਂ ਨਹੀਂ ਚਾਹੁੰਦਾ ਪਵਿੱਤਰ ਪਾਵਨ ਕੇਸਾਂ ਤੇ ਵੀ ਜੋੜਾ ਪਵੇ। ਸਤਿਸੰਗ ਜੀ ਅਸੀਂ ਜੇ ਕੇਸਾਂ ਦੀ ਬੇਅਦਬੀ ਕਰਾਉਂਦੇ ਹਾਂ ਜਾਂ ਕਰਦੇ ਹਾਂ ਤੇ ਸਾਨੂੰ ਆਪਣੇ ਜੀਵਨ ਵੱਲ ਇਹ ਗੱਲ ਜ਼ਰੂਰ ਨਿਗਾਹ ਮਾਰਨੀ ਚਾਹੀਦੀ ਆਪਣੇ ਜੀਵਨ ਵੱਲ ਵੀ ਕਲਗੀਧਰ ਪਾਤਸ਼ਾਹ ਜੋੜਾ ਵੀ ਚਮਕੌਰ ਦੀ ਗੜੀ ਵਿੱਚ ਲਾ ਕੇ ਗਏ, ਕੇਸਾਂ ਤੇ ਪਵਿੱਤਰ ਕੇਸਾਂ ਤੇ ਜੋੜਾ ਨਾ ਪਏ ਤੇ ਕੇਸਾਂ ਦਾ ਇੰਨਾ ਸਤਿਕਾਰ ਕਲਗੀਧਰ ਪਾਤਸ਼ਾਹ ਜੀ ਦੇ ਮਨ ਵਿੱਚ। ਹੁਣ ਕਹਿੰਦੇ ਜਦੋਂ ਗਏ ਨਾ ਜੰਗ ਦੇ ਮੈਦਾਨ ਵਿੱਚ ਸਾਧ ਸੰਗਤ ਜੀ, ਅਚਾਨਕ ਆਖਦੇ ਨੇ ਬਿਜਲੀ ਚਮਕੀ ਤੇ ਜਿੱਥੋਂ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਪਿਆ ਸੀ ਜਦੋਂ ਉੱਥੇ ਪਹੁੰਚੇ ਨਾ, ਹੁਣ ਭਾਈ ਦਿਆ ਸਿੰਘ ਵੀ ਨਾਲ ਦੇ, ਕਹਿੰਦੇ ਉਹਨਾਂ ਨੇ ਕਮਰ ਕੱਸਾ ਖੋਲ੍ਹ ਕੇ ਕਲਗੀਧਰ ਪਾਤਸ਼ਾਹ ਨਹੀਂ ਰੁਕੇ, ਚੁੱਪ ਕਰਕੇ ਕੋਲ ਦੀ ਲੰਘ ਗਏ, ਪੁੱਤਰ ਵੱਲ ਵੇਖਿਆ ਤੱਕ ਨਹੀਂ। ਪਰ ਭਾਈ ਦਿਆ ਸਿੰਘ ਜਿਨ੍ਹਾਂ ਦੇ ਅੱਖਾਂ ਵਿੱਚ ਹੰਝੂ ਆ ਗਏ ਕਿਉਂਕਿ ਉਹਨਾਂ ਨੇ ਆਪਣੇ ਹੱਥੀ ਬਾਬਾ ਅਜੀਤ ਸਿੰਘ ਨੂੰ ਖੜਾਇਆ ਸੀ, ਉਹਨਾਂ ਦੇ ਸਾਹਮਣੇ ਉਹ ਜਵਾਨ ਹੋਏ ਸਨ, ਜਦੋਂ ਕਮਰ ਕਸਾ ਖੋਲ੍ਹ ਕੇ ਉੱਪਰ ਪਾਉਣਾ ਚਾਹਿਆ ਤੇ ਕਲਗੀਧਰ ਪਾਤਸ਼ਾਹ ਰੁਕੇ, ਮੁੜ ਕੇ ਵੇਖਿਆ, ਕਹਿੰਦੇ ਆ ਕੀ ਕਰਨ ਲੱਗਾ ਹੈ? ਕਹਿੰਦਾ ਸਤਿਗੁਰੂ ਜੀ ਕੱਪੜਾ ਪਾਉਣ ਲੱਗਾ। ਸਤਿਗੁਰੂ ਜੀ ਨੇ ਆਖਿਆ ਵੀ ਜਿਹੜੀ ਚੰਗਿਆਈ ਹੈ ਅਛਿਆਈ ਨੂੰ ਢਕਣ ਦੀ ਲੋੜ ਨਹੀਂ, ਵੀ ਜੇ ਤੇਰੇ ਕੋਲ ਇੰਨਾ ਕੱਪੜਾ ਹੈ ਜਿੰਨੇ ਮੇਰੇ ਸਿੰਘ ਸ਼ਹੀਦ ਹੋਏ ਨੇ ਤੂੰ ਸਾਰਿਆਂ ਤੇ ਪਾ ਸਕਦਾ ਤਾਂ ਪਾ, ਕਿਉਂਕਿ ਸਾਰੇ ਮੈਨੂੰ ਆਪਣੇ ਅਜੀਤ ਸਿੰਘ ਜੁਝਾਰ ਸਿੰਘ ਵਰਗੇ ਹੀ ਪਿਆਰੇ ਨੇ, ਇੱਕ ਤੇ ਕਿਉਂ? ਤੇ ਸਤਿਗੁਰੂ ਨੇ ਦੇਖੋ ਬਸਤਰ ਤੱਕ ਨਹੀਂ ਪਾਣ ਦਿੱਤਾ। ਤੇ ਸਤਿਗੁਰੂ ਜੀ ਅੱਗੇ 72 ਘੰਟੇ ਸਫ਼ਰ ਸਤਿਗੁਰੂ ਨੇ ਭੁੱਖੇ ਪਾਣੇ ਤੈਅ ਕਰਕੇ ਸਤਿਗੁਰੂ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚਦੇ ਨੇ। ਉੱਧਰ ਭੈਣ ਸ਼ਰਨ ਕੌਰ ਨੂੰ ਪਤਾ ਲੱਗਦਾ ਵੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸਿੱਖਾਂ ਦੀ ਸ਼ਹਾਦਤ ਹੋਈ ਹੈ। ਉਹਨੇ ਸਾਰੇ ਆਪਣੇ ਸਿੱਖ ਵੀਰਾਂ ਨੂੰ ਪਛਾਣ ਕੇ ਸਾਰਿਆਂ ਨੂੰ ਇੱਕ ਥਾਂ ਇਕੱਤਰ ਕਰਕੇ ਉਹਨੇ ਸਾਰਿਆਂ ਦਾ ਸੰਸਕਾਰ ਕੀਤਾ। ਮੁੜ ਜ਼ਾਲਮਾਂ ਨੇ ਉਹਨੂੰ ਵੀ ਬਲਦੀ ਅੱਗ ਵਿੱਚ ਪਾ ਕੇ ਉਹਨੂੰ ਵੀ ਅਗਨ ਭੇਟ ਕਰ ਦਿੱਤਾ। ਕੱਲ ਆਪਾਂ ਅੱਗੇ ਜੋ ਸਾਕਾ ਸਰਹੰਦ ਹੈ ਕਲਗੀਧਰ ਪਾਤਸ਼ਾਹ ਜੀ ਦਾ ਮਾਛੀਵਾੜੇ ਪਹੁੰਚਣਾ ਉਹ ਆਪਾਂ ਕੱਲ ਵਿਚਾਰਾਂਗੇ। ਤੇ ਆਓ ਕਲਗੀਧਰ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਕਰਕੇ ਨਾਮ ਦੀ ਦਾਤ ਗੁਰਸਿੱਖੀ ਜੀਵਨ ਮੰਗੀਏ। ਕਲਗੀਧਰ ਪਾਤਸ਼ਾਹ ਜੀ ਦਾ ਦੇਣਾ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ, ਸਾਰੀ ਉਮਰ ਕਲਗੀਧਰ ਪਾਤਸ਼ਾਹ ਜੀ ਦਾ ਦੇਣਾ ਆਪਾਂ ਦੇ ਨਹੀਂ ਸਕਦੇ। ਆਪਣਾ ਪਰਿਵਾਰ ਸਭ ਕੁਝ ਗੁਰੂ ਸਾਹਿਬ ਨੇ ਸਾਡੇ ਲਈ ਵਾਰ ਦਿੱਤਾ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਆਪਾਂ ਵਿਚਾਰ ਕੀਤੀ ਸੀ ਸਾਕਾ ਚਮਕੌਰ ਦਾ, ਚਮਕੌਰ ਦੀ ਗੜੀ ਵਿੱਚ ਜੋ ਸੀਮਤ ਹਥਿਆਰ ਸੀਮਤ ਵਸੀਲੇ ਹੁੰਦਿਆਂ ਹੋਇਆਂ ਵੀ ਕਲਗੀਧਰ ਪਾਤਸ਼ਾਹ ਜੀ ਨੇ ਇਸ ਜੰਗ ਨੂੰ ਫਤਿਹ ਕੀਤਾ ਤੇ ਕਲਗੀਧਰ ਪਾਤਸ਼ਾਹ ਜੀ ਆਪਣੇ ਦੋ ਵੱਡੇ ਲਾਲਾਂ ਨੂੰ ਆਪਣੇ ਅੱਖਾਂ ਦੇ ਸਾਹਮਣੇ ਸ਼ਹੀਦ ਕਰਾ ਕੇ ਬੋਲੇ ਸੋਹਣੇ ਹਾਲ ਦੇ ਜਕਾਰੇ ਗਾਉਂਦੇ ਹੋਏ ਉਸ ਮਾਲਕ ਦਾ ਸ਼ੁਕਰਾਨਾ ਕਰਦੇ ਹੋਏ, ਇਹ ਮਾਲਕ ਤੇਰੀ ਦਿੱਤੀ ਹੋਈ ਅਮਾਨਤ ਵਿੱਚੋਂ ਮੈਂ ਕੁਝ ਤੈਨੂੰ ਅਦਾ ਕਰ ਪਾਇਆ, ਮਾਲਕ ਦਾ ਸ਼ੁਕਰਾਨਾ ਕਰਦੇ ਹੋਏ ਕਲਗੀਧਰ ਪਾਤਸ਼ਾਹ ਸਿੰਘਾਂ ਦੇ ਕਹਿਣ ਤੇ ਹੁਕਮ ਨੂੰ ਮੰਨਦੇ ਹੋਏ ਪੰਜ ਪਿਆਰਿਆਂ ਦਾ ਕਲਗੀਧਰ ਪਾਤਸ਼ਾਹ ਮਾਛੀਵਾੜ ਦੇ ਜੰਗਲਾਂ ਵਿੱਚ ਪਹੁੰਚਦੇ ਨੇ। ਹੁਣ ਇੱਧਰ ਸਰਸਾ ਨਦੀ ਤੋਂ ਵਿਛੜਨ ਤੋਂ ਬਾਅਦ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇਹ ਪਿੰਡ ਚੌਂਤੇ ਵੱਲ ਆਏ ਨੇ। ਇੱਥੇ ਸਭ ਤੋਂ ਪਹਿਲਾਂ ਇਹਨਾਂ ਨੇ ਆ ਕੇ ਕੁੰਮੇ ਮਾਸਕੀ ਦੇ ਘਰ ਆ ਕੇ ਟਿਕਾਣਾ ਕੀਤਾ। ਸਾਧ ਸੰਗਤ ਜੀ ਇਹ ਕਿਤੇ ਵੀ ਲਿਖਿਆ ਨਹੀਂ ਮਿਲਦਾ ਵੀ ਸਰਸਾ ਨਦੀ ਤੋਂ ਲੈ ਕੇ ਕੁੰਮੇ ਮਾਸਕੀ ਦੇ ਘਰ ਤੱਕ ਜੋ ਪੈਦਲ ਸਫ਼ਰ ਛੋਟੇ ਸਾਹਿਬਜ਼ਾਦਿਆਂ ਨੇ ਕੀਤਾ ਵੀ ਕਿਤੇ ਉਹਨਾਂ ਨੇ ਆਪਣੀ ਦਾਦੀ ਮਾਂ ਨੂੰ ਆਖਿਆ ਹੋਵੇ ਮਾਂ
ਸਾਨੂੰ ਪਿਆਸ ਲੱਗੀ ਹੈ, ਸਾਨੂੰ ਭੁੱਖ ਲੱਗੀ ਹੈ, ਨਹੀਂ ਕਿਤੇ ਨਹੀਂ ਆਖਿਆ। ਕੁੰਮੇ ਮਾਸਕੀ ਨੇ ਜਦੋਂ ਵੇਖਿਆ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ, ਜੋ ਕੁਝ ਉਹਦੇ ਕੋਲ ਸੀ ਸਭ ਕੁਝ ਉਹਨੇ ਮਾਤਾ ਜੀ ਨੂੰ ਸਮਰਪਿਤ ਕਰ ਦਿੱਤਾ ਤੇ ਆਪਣੀ ਗੁਆਂਢਣ ਲਕਸ਼ਮੀ ਦੇ ਘਰ ਜਾ ਕੇ ਉਹਨੇ ਦੋਨੋਂ ਹੱਥ ਜੋੜ ਕੇ ਅਰਜ ਗੁਜ਼ਾਰੀ ਵੀ ਮੇਰੇ ਘਰ ਅੱਜ ਕਲਗੀਧਰ ਪਾਤਸ਼ਾਹ ਜੀ ਦੇ ਮਾਤਾ ਛੋਟੇ ਸਾਹਿਬਜ਼ਾਦੇ ਮੇਰੇ ਘਰ ਆਏ ਨੇ, ਪਰ ਖਾਣ ਨੂੰ ਕੁਝ ਨਹੀਂ ਘਰ, ਵੀ ਤੇਰੀ ਵੱਡੀ ਕਿਰਪਾ ਹੋਵੇਗੀ, ਵੱਡਾ ਮੇਰੇ ਤੇ ਅਹਿਸਾਨ ਹੋਵੇਗਾ ਜੇ ਤੂੰ ਛੋਟੇ ਸਾਹਿਬਜ਼ਾਦਿਆਂ ਨੂੰ, ਕਲਗੀਧਰ ਦੇ ਲਾਲਾ ਨੂੰ, ਮਾਤਾ ਨੂੰ ਕੁਝ ਖਾਣ ਵਾਸਤੇ ਮੈਨੂੰ ਦੇਵੇਂ। ਪੁਰਾਣੇ ਸਰੋਤਾਂ ਵਿੱਚ ਲਿਖਤ ਉਸ ਬੀਬੀ ਲਕਸ਼ਮੀ ਨੇ ਮਸਰਾਂ ਦੀ ਦਾਲ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਦੇ ਲਾਲਾ ਨੂੰ ਮਾਤਾ ਜੀ ਨੂੰ ਪ੍ਰਸ਼ਾਦਾ ਛਕਾਇਆ। ਹੁਣ ਇੱਥੇ ਇਤਿਹਾਸਕਾਰਾਂ ਦੀ ਵੱਖ ਵੱਖ ਰਾਏ, ਕੁਝ ਆਖਦੇ ਨੇ ਵੀ ਗੰਗੂ ਸਰਸਾ ਨਦੀ ਤੋਂ ਹੀ ਮਾਤਾ ਜੀ ਦੇ ਨਾਲ ਸੀ, ਪਰ ਕੁਝ ਇੱਕ ਦਾ ਮੰਨਣਾ ਵੀ ਚੌਂਤੇ ਪਿੰਡ ਆ ਕੇ ਗੰਗੂ ਮਾਤਾ ਜੀ ਨੂੰ ਮਿਲਿਆ ਤੇ ਬੇਨਤੀ ਕੀਤੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਆਪਣੇ ਨਗਰ ਪਿੰਡ ਸਿਹੜੀ ਲੈ ਕੇ ਜਾਣ ਵਾਸਤੇ ਉਹਨੇ ਮਾਤਾ ਜੀ ਨੂੰ ਆਖਿਆ ਤੇ ਮਾਤਾ ਜੀ ਨੇ ਹਾਮੀ ਭਰ ਦਿੱਤੀ। ਹੁਣ ਗੰਗੂ ਆਪਣੇ ਪਿੰਡ ਸਿਹੜੀ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਤੁਰਿਆ। ਹੁਣ ਸਾਧ ਸੰਗਤ ਜੀ ਪ੍ਰਸ਼ਾਦਾ ਕੁੰਮੇ ਮਾਸਕੀ ਦੇ ਘਰ ਹੀ ਛਕਿਆ। ਛੋਟੇ ਸਾਹਿਬਜ਼ਾਦਿਆਂ ਨੇ ਪੈਦਲ ਸਫ਼ਰ ਤੈਅ ਕਰਦੇ ਹੋਏ ਪਿੰਡ ਸਿਹੜੀ ਛੋਟੇ ਸਾਹਿਬਜ਼ਾਦੇ ਮਾਤਾ ਜੀ ਗੰਗੂ ਦੇ ਘਰ ਪਹੁੰਚੇ। ਹੁਣ ਗੰਗੂ ਦੇ ਮਨ ਵਿੱਚ ਕਪਟ ਸੀ, ਉਹਨੇ ਜਿਹੜਾ ਭੋਜਨ ਖਾਣ ਵਾਸਤੇ ਦਿੱਤਾ ਉਹਦੇ ਬਾਬਤ ਦੂਨਾ ਸਿੰਘ ਹੰਡੂਰੀਆ ਉਹਨਾਂ ਦੀ ਜੋ ਪੁਸਤਕ ਉਹਨਾਂ ਨੇ ਲਿਖੀ ਹੈ ਕਥਾ ਗੁਰਸੂਤਨ ਕੀ, ਉਹਦੇ ਵਿੱਚ ਲਿਖਦੇ ਨੇ ਉਹਨੇ ਐਸਾ ਪ੍ਰਸ਼ਾਦਾ ਖਾਣ ਵਾਸਤੇ ਦਿੱਤਾ ਜਿਹਨੂੰ ਵੇਖ ਕੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਆਖਿਆ ਸੀ ਵੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ, ਵੀ ਉਹੋ ਜਿਹੀ ਰੋਟੀ ਸਾਨੂੰ ਖਾਣ ਵਾਸਤੇ ਦਿੱਤੀ ਹੈ ਜਿਹਨੂੰ ਸਾਡੇ ਕਾਂ ਤੇ ਕੁੱਤੇ ਨਹੀਂ ਖਾਂਦੇ। ਇਹ ਦੂਨਾ ਸਿੰਘ ਹੰਡੂਰੀਆ ਲਿਖਦਾ ਕਥਾ ਗੁਰਸੂਤਨ ਕੀ ਵਿੱਚ। ਮਾਤਾ ਜੀ ਨੇ ਆਖਿਆ ਕੋਈ ਗੱਲ ਨਹੀਂ, ਆਪਣੀ ਖੁਰਜੀ ਵਿੱਚੋਂ ਮਾਤਾ ਜੀ ਨੇ ਇੱਕ ਮੋਹਰ ਕੱਢੀ ਤੇ ਗੰਗੂ ਨੂੰ ਆਖਿਆ ਵੀ ਬੱਚਿਆਂ ਵਾਸਤੇ ਕੁਝ ਖਾਣ ਨੂੰ ਲੈ ਕੇ ਆ ਤੇ ਪਤਾਸੇ ਮੰਗਾਏ ਉਹ ਬੱਚਿਆਂ ਨੇ ਖਾਧੇ। ਹੁਣ ਗੰਗੂ ਦੀ ਜਿਹੜੀ ਨਿਗਾਹ ਸੀ ਖੁਰਜੀ ਤੇ ਪੈ ਗਈ ਜਿਹਦੇ ਵਿੱਚ ਮੋਹਰਾਂ ਸਨ। ਹੁਣ ਮੌਕਾ ਲਾ ਕੇ ਰਾਤ ਨੂੰ ਉਹਨੇ ਖੁਰਜੀ ਚੋਰੀ ਕਰ ਲਈ। ਅਗਲਾ ਦਿਨ ਫਿਰ ਉਸ ਤਰ੍ਹਾਂ ਦਾ ਹੀ ਭੋਜਨ ਜੋ ਨਾ ਖਾਣ ਯੋਗ ਸੀ ਬੱਚਿਆਂ ਨੂੰ ਦਿੱਤਾ ਗਿਆ। ਬੱਚਿਆਂ ਨੇ ਫਿਰ ਮਾਤਾ ਜੀ ਨੂੰ ਆਖਿਆ ਵੀ ਇਹ ਭੋਜਨ ਖਾਣ ਦੇ ਲਾਇਕ ਨਹੀਂ। ਮਾਤਾ ਜੀ ਨੇ ਆਖਿਆ ਕੋਈ ਗੱਲ ਨਹੀਂ, ਇੱਕ ਹੋਰ ਮੋਹਰ ਕੱਢ ਕੇ ਜਦੋਂ ਕੁਝ ਮੰਗਾਉਣਾ ਚਾਹਿਆ ਵੇਖਿਆ ਤੇ ਉਹ ਮੋਹਰਾਂ ਵਾਲੀ ਖੁਰਜੀ ਨਹੀਂ ਸੀ ਤੇ ਮਾਤਾ ਜੀ ਜਾਣ ਗਏ। ਕਹਿਣ ਲੱਗੇ ਗੰਗੂਆ ਤੂੰ ਚੋਰੀ ਨਹੀਂ ਕਰਨੀ ਸੀ, ਜੇ ਤੈਨੂੰ ਧਨ ਚਾਹੀਦਾ ਸੀ ਤੇ ਮੰਗ ਕੇ ਲੈ ਲੈਂਦਾ। ਇੰਨੀ ਗੱਲ ਸੁਣਦੇ ਹੀ ਗੰਗੂ ਅੱਗ ਬਬੂਲਾ ਹੋ ਗਿਆ, ਕਹਿੰਦਾ ਵੀ ਤੁਸੀਂ ਮੇਰੇ ਲੱਗਦੇ ਕੀ ਹੋ, ਤੁਸੀਂ ਬਾਗੀ ਹੋ ਹਕੂਮਤ ਦੇ, ਮੈਂ ਆਪਣੇ ਘਰ ਤੁਹਾਨੂੰ ਪਨਾਹ ਦਿੱਤੀ ਹੈ, ਤੁਹਾਡੇ ਸਿਰ ਤੇ ਵੱਡਾ ਇਨਾਮ ਹੈ, ਹੁਣੇ ਮੁਰਿੰਡੇ ਜਾ ਕੇ ਮੈਂ ਖਬਰ ਕਰਦਾ ਤੇ ਵੱਡਾ ਇਨਾਮ ਮੈਨੂੰ ਮਿਲੇਗਾ। ਮਾਤਾ ਜੀ ਨੇ ਆਖਿਆ ਗੰਗੂਆ ਐਸਾ ਕਹਿਰ ਨਾ ਕਵਾਮੀ, ਜੋ ਵੀ ਤੈਨੂੰ ਚਾਹੀਦਾ ਤੂੰ ਸਾਡੇ ਕੋਲ ਲੈ। ਪਰ ਗੰਗੂ ਕਿੱਥੇ ਮੰਨਣ ਵਾਲਾ ਸੀ ਜਿਹਦਾ ਮਨ ਬੇਈਮਾਨ ਹੋ ਗਿਆ ਸੀ। ਹੁਣ ਮਾਤਾ ਜੀ ਨੂੰ ਛੋਟੇ ਸਾਹਿਬਜ਼ਾਦੇ ਨੇ ਕਮਰੇ ਵਿੱਚ ਬੰਦ ਕਰਕੇ ਗੰਗੂ ਪਹੁੰਚਿਆ ਮੁਰਿੰਡੇ। ਉੱਥੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਜਾ ਕੇ ਉਹਨੇ ਸ਼ਿਕਾਇਤ ਕੀਤੀ ਵੀ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਨੇ ਮੇਰੇ ਘਰ ਪਨਾਹ ਲਈ ਹੋਈ ਹੈ, ਮੈਂ ਉਹਨਾਂ ਨੂੰ ਅੰਦਰ ਬੰਦ ਕਰਕੇ ਆਇਆ, ਤੁਸੀਂ ਮੇਰੇ ਨਾਲ ਚੱਲੋ। ਹੁਣ ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਨੇ ਦੋ ਸਿਪਾਹੀ ਭੇਜੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ। ਹੁਣ ਸਾਧ ਸੰਗਤ ਜੀ ਹੁਣ ਗ੍ਰਿਫਤਾਰ ਕਰਕੇ ਲੈ ਕੇ ਕਿਵੇਂ ਗਏ, ਉਹ ਵੀ ਦੂਨਾ ਸਿੰਘ ਹੰਡੂਰੀਆ ਦੀ ਲਿਖਤ ਅਨੁਸਾਰ ਜੋਰਾਵਰ ਸਿੰਘ ਫਤਿਹ ਸਿੰਘ ਬੋਰੀ ਮੈਂ ਬਾਂਧ ਘੋੜੇ ਉੱਪਰ ਪਾਈ ਲਈਏ, ਮਾਤਾ ਗੁਜਰੀ ਪਕੜ ਲੀਨੀ ਰੱਜ ਸਿਉਂ ਬਾਂਧ ਕਰ ਘੋੜੇ ਪਰ ਰੱਖ ਲੀਨੀ, ਤੋਬਰ ਮਿਰਚੇ ਚੜ੍ਹਾਏ ਕੇ ਮਾਤਾ ਗੁਜਰੀ ਪਕੜ ਲੀਨੀ। ਕਹਿਣ ਤੋਂ ਭਾਵ ਜੋਰਾਵਰ ਫਤਿਹ ਸਿੰਘ ਬੋਰੀ ਮੈਂ ਬਾਂਧ ਘੋੜੇ ਉੱਪਰ ਪਾਈ ਲਈਏ, ਵੀ ਇੱਕ ਬੋਰੀ ਵਿੱਚ ਦੋਨਾਂ ਸਾਹਿਬਜ਼ਾਦਿਆਂ ਨੂੰ ਪਾ ਲਿਆ ਗਿਆ, ਬੋਰੀ ਦੇ ਅੰਦਰ ਬੰਨ ਲਿਆ ਗਿਆ ਤੇ ਮਾਤਾ ਗੁਜਰ ਕੌਰ ਨੂੰ ਫੜ ਕੇ ਰੱਸੇ ਦੇ ਨਾਲ ਬੰਨਿਆ ਗਿਆ।
तोबर मिर्चा चाढ़ के एक मुंह का मकोटा कपड़े का तैयार किया गया जिदे अंदर मिर्चा पाई गई मुंह ते चाढ़ के माता गुजरी नूं बन लिया गया। हुण देखो हुण पैदल लैके जाया गया माता गुजर कौर जी नूं। कई इतिहासक स्रोतों में मिलता है भी गड्ढे ते बिठा के छोटे साहबजादियां नूं जिन्हां नूं बोरी विच बंद किया होया सी ते माता गुजर कौर जी जिन्हां नूं रस्सी दे नाल बन्निया सी ते मुंह ते मिर्चां दा तोबर चढ़ाया होया सी भी गड्ढे ते बिठा के लैके गए। हुण इत्थे साढ़े इतिहासकारां दी राय वख-वख है। कोई आखदा उन्होंने पीले रंग के वस्त्र पहने हुए सन, कोई सफेद रंग के आखदा, पर असल खोज तो बाद यह गल पक्के तौर पर तय भी कलगीधर पातशाह जी के बच्चों ने लाला ने नीले रंग के वस्त्र पहने हुए सन। हुण जानी खां मानी खां ये छोटे हाकम सन, ये भी चाहते सन भी असी इन्हां कोलों ईन मना के वजीर खान सरहंद पेश करी भी पहला इन्हां नूं कष्ट दे के इन्हां नूं मना लईए ते जाके इनाम प्राप्त करिए। हुण सारा दिन बतीत होया, खान नूं कुछ ना दिता गया, सारा दिन जिहड़े बच्चे बोरे च बज्जे पए रहे, भुख भी बहुत वड्डा तसीहा है। वड्डे तों वड्डा ताकतवर चंगी बुद्धि दा मालक भुख दे अगे हार मन लैंदा है, भुख सब तों वड्डा तसीहा है। हुण वेखो तीसरे दिन जदों गल ना बनी, बच्चे टस तों मस ना होए, हुण जानी खां मानी खां ने मरिंडे तों सरहंद बच्चियां नूं ते माता जी नूं पैदल लैके जाण दा फैसला कीता। मरिंडे तों सरहंद माता जी छोटे साहिबजादिआं नूं पैदल लैके जाया गया ते सब तों पहलां सुच्चा आनंद माता जी छोटे साहिबजादिआं नूं मिलदा है। इन्हां दा जिहड़ा टिकाणा देखो सब तो वड्डी सजा सी इह वी इक ठंडे बुरज च कराया गया जितों अत दी ठंडी हवा तन नूं चीर के लंघदी सी क्योंकि चारे पासे खुल्ला ते कोल दी उस समय इत्थे नदी वगिया करदी सी जिस नदी विचों ठंडियां हवावां उठ के इस ठंडे बुरज विचों लंघदियां सन सीना चीर के। इह वी इक बहुत वड्डी सजा सी ठंड तो घबरा के क्योंकि तन ते वस्त्र नहीं सन, भोजन भी नहीं छकिया सी, भुखे भाणे ना तन ते वस्त्र है, हुण ठंडे बुरज विच रखिया गया। हुण माता जी सारी रात बच्चियां नूं अपनी छाती दे नाल सीने नाल ला के निघ दिंदे ने, कदे उन्हां नूं साखियां सुणाउंदे ने, पर बच्चे माता जी नूं पुछदे ने भी साढ़े सिपाही कित्थे गए ने, साढ़े पिता जी कित्थे ने, साढ़े भरा सानू छड़ के कित्थे चले गए ने। बच्चे अपनी कोमल आवाज विच माता जी नू सवाल करदे ने ते माता जी दा ओही जवाब भी तुहाडे भरा तुहानू छड़ के नहीं गए, ओ जंग विच जूझण वास्ते गए ने, जंग खत्म होवेगी मुड़ तुहानू आ मिलणगे। ते एक कवि दी उडारी जो कवि ने जो लाइना लिखिया ने बच्चे आखदे ने रण से अजीत जब जीत कर आएंगे, अब्बा के संग जुझार जब तशरीफ लाएंगे, गिला करके उनसे हम रूठ जाएंगे, पिता कभी माता कभी भैया मनाएंगे पर हम नहीं मानेंगे, यह कहकर हम रूठ जाएंगे। बड़े भावपूर्ण वचन कवि दे भी जदों जंग विचों अजीत वीर जंग जित के आवेगा, पिता दे नाल जुझार वीर आवेगा, असी उन्हां दे नाल रुस जाणा है भी सानू कल्लियां छड़ के क्यों गए, भी कदे पिता कदे माता कदे भरा सानू मनाउणगे पर असी कहिंदे रुस जाणा है, पर हम नहीं मानेंगे यह कहकर हम रूठ जाएंगे। ये नहीं पता भी हुण तुहाडा मिलाप ऐसा होना जिथे मुड़ कदे विछोड़ा नहीं। हुण अगले दिन सवेर होई, दो सिपाही पहली पेशी है, हुण कचहरी लगी है, वजीर खान तख्त ते बैठा है, सुच्चा आनंद है, काजी है,
ਹੁਣ ਪਹਿਲਾਂ ਹੀ ਇੱਕ ਮਨਸੂਬਾ ਬਣਾਇਆ ਗਿਆ ਵੀ ਵੱਡਾ ਦਰਵਾਜ਼ਾ ਕਚਹਿਰੀ ਦੇ ਬੰਦ ਕੀਤਾ ਜਾਏ, ਛੋਟਾ ਦਰਵਾਜ਼ਾ ਖੋਲਿਆ ਜਾਏ ਵੀ ਬੱਚੇ ਸੀਸ ਝੁਕਾ ਕੇ ਅੰਦਰ ਜਦੋਂ ਵੜਨਗੇ, ਜਿੰਨੇ ਅੰਦਰ ਬੈਠੇ ਆਪਾਂ ਇਹ ਗੱਲ ਤਾੜੀਆਂ ਮਾਰ ਕੇ ਆਖਣੀ ਹੈ ਵੀ ਬੱਚਿਆਂ ਨੇ ਸੀਸ ਝੁਕਾ ਲਿਆ, ਵਜ਼ੀਰ ਖਾਨ ਅੱਗੇ ਈਨ ਮੰਨ ਲਈ ਹੈ। ਪਰ ਉਹ ਕਲਗੀਧਰ ਪਾਤਸ਼ਾਹ ਜੀ ਦੇ ਬੱਚੇ ਜਦੋਂ ਕਚਹਿਰੀ ਦੇ ਦਰਵਾਜ਼ੇ ਕੋਲ ਪਹੁੰਚੇ, ਦੋਨਾਂ ਭਰਾਵਾਂ ਨੇ ਇਸ਼ਾਰੇ ਨਾਲ ਆਪਸ ਵਿੱਚ ਜੋ ਗੱਲਬਾਤ ਕੀਤੀ ਤੇ ਸਭ ਤੋਂ ਪਹਿਲਾਂ ਆਪਣੇ ਪੈਰ ਅੰਦਰ ਪਾਏ ਸੀਸ ਬਾਦ ਵਿੱਚ। ਜਿੰਨੀ ਸਭਾ ਜੁੜੀ ਬੈਠੀ ਸੀ ਸਾਰੇ ਬੜੇ ਹੈਰਾਨ, ਕਿਉਂਕਿ ਉਹਨਾਂ ਦੇ ਬਣਾਏ ਮਨਸੂਬੇ ਤੇ ਪਾਣੀ ਫਿਰ ਗਿਆ ਸੀ। ਦੋਨਾਂ ਨੇ ਬੁਲੰਦ ਆਵਾਜ਼ ਵਿੱਚ ਜਾ ਕੇ ਸੂਬੇ ਦੀ ਕਚਹਿਰੀ ਵਿੱਚ ਜਦੋਂ ਫਤਿਹ ਬੁਲਾਈ, ਆਓ ਆਪਾਂ ਵੀ ਰਸਨਾ ਪਵਿੱਤਰ ਕਰੀਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਦੋਂ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਈ, ਜਾਲਵਾਂ ਦੇ ਹਿਰਦੇ ਕੰਮ ਗਏ। ਹੁਣ ਬੜਾ ਉਹਨਾਂ ਨੂੰ ਲਾਲਚ ਦਿੱਤਾ ਗਿਆ। ਸੁੱਚਾ ਆਨੰਦ ਆਖਦਾ ਹੈ ਵੀ ਤੁਹਾਡੇ ਪਿਤਾ ਤੁਹਾਡੇ ਭਰਾ ਨੂੰ ਅਸੀਂ ਜੰਗ ਵਿੱਚ ਮਾਰ ਮੁਕਾਇਆ, ਤੁਸੀਂ ਇਕੱਲੇ ਰਹਿ ਗਏ ਹੋ। ਜੇਕਰ ਤੁਸੀਂ ਦੀਨੇ ਇਸਲਾਮ ਕਬੂਲ ਕਰਦੇ ਹੋ ਤੇ ਤੁਹਾਨੂੰ ਤੁਹਾਡਾ ਖੁਸ਼ਿਆ ਹੋਇਆ ਨਗਰ ਆਨੰਦਪੁਰ ਵਾਪਸ ਦਿੱਤਾ ਜਾਵੇਗਾ ਆਬਾਦ ਕਰਕੇ। ਬੇਗਮਾਂ ਦੇ ਡੋਲੇ ਤੁਹਾਨੂੰ ਦਿੱਤੇ ਜਾਣਗੇ, ਪਰ ਦੀਨੇ ਇਸਲਾਮ ਕਬੂਲ ਕਰ ਲਵੋ। ਪਰ ਬੱਚਿਆਂ ਨੇ ਇਨਕਾਰ ਕਰ ਦਿੱਤਾ। ਫਿਰ ਬੱਚਿਆਂ ਨੂੰ ਸਾਰਾ ਦਿਨ ਲਾਲਚ ਦਿੱਤਾ ਗਿਆ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਬੱਚੇ ਮੰਨੇ ਕੋਈ ਨਾ। ਆਖਰ ਸ਼ਾਮ ਨੂੰ ਕਚਹਿਰੀ ਜਦੋਂ ਖਤਮ ਹੋਈ, ਮੁੜ ਮਾਤਾ ਜੀ ਕੋਲ ਬੱਚਿਆਂ ਨੂੰ ਭੇਜਿਆ ਗਿਆ। ਹੁਣ ਬੱਚੇ ਜਾ ਕੇ ਸਾਰੀ ਦਾਸਤਾਨ ਮਾਤਾ ਜੀ ਨੂੰ ਦੱਸਦੇ ਨੇ ਵੀ ਇਸ ਤਰ੍ਹਾਂ ਉਹਨਾਂ ਨੇ ਛੋਟਾ ਦਰਵਾਜ਼ਾ ਖੋਲਿਆ ਸੀ, ਅਸੀਂ ਇਸ ਤਰ੍ਹਾਂ ਆਪਣੇ ਪੈਰ ਪਹਿਲਾਂ ਅੰਦਰ ਪਾਏ, ਸੀਸ ਨਹੀਂ ਝੁਕਾਇਆ, ਜਾ ਕੇ ਬੜੀ ਜ਼ੁਰਤ ਦੇ ਨਾਲ ਬੁਲੰਦ ਆਵਾਜ਼ ਵਿੱਚ ਜਾ ਕੇ ਫਤਿਹ ਬੁਲਾਈ, ਸਾਨੂੰ ਲਾਲਚ ਦਿੱਤੇ ਗਏ, ਪਰ ਅਸੀਂ ਸਾਰੇ ਰਾਜ ਭਾਗ ਨੂੰ ਠੋਕਰ ਮਾਰ ਕੇ ਆ ਗਏ ਹਾਂ। ਤੇ ਮਾਤਾ ਜੀ ਨੇ ਬੱਚਿਆਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਵੇਖੋ ਮਾਤਾ ਜੀ ਨੇ ਕਿੰਨਾ ਇਤਿਹਾਸ ਬੱਚਿਆਂ ਨੂੰ ਸੁਣਾਇਆ ਹੋਵੇਗਾ ਵੀ ਬੱਚਿਆਂ ਵਿੱਚ ਇੰਨੀ ਜ਼ੁਰਤ ਤੇ ਜ਼ਾਲਮ ਬੜੇ ਹੈਰਾਨ। ਸੁੱਚਾ ਆਨੰਦ, ਵਜ਼ੀਰ ਖਾਨ ਤੇ ਕਾਜੀ ਹੁਣ ਸਾਰੇ ਵਿਉਂਤਾਂ ਬਣਾਉਣ ਲੱਗੇ। ਹੁਣ ਅਗਲਾ ਦਿਨ ਜਦੋਂ ਚੜ੍ਹਿਆ, ਫਿਰ ਦੋ ਸਿਪਾਹੀ ਆਏ, ਫਿਰ ਮਾਤਾ ਜੀ ਨੂੰ ਆਖਦੇ ਨੇ ਬੱਚਿਆਂ ਦੀ ਪੇਸ਼ੀ ਹੈ ਜਦੋਂ ਅੱਜ ਲੈ ਕੇ ਗਏ। ਹੁਣ ਸੁੱਚਾ ਆਨੰਦ ਕਹਿੰਦਾ ਵੀ ਝੁੱਕ ਕੇ ਸਲਾਮ ਕਰੋ ਵਜ਼ੀਰ ਖਾਨ ਨੂੰ, ਪਰ ਬੱਚਿਆਂ ਨੇ ਇਨਕਾਰ ਕਰ ਦਿੱਤਾ ਵੀ ਅਸੀਂ ਆਪਣਾ ਸੀਸ ਉਸ ਮਾਲਕ ਅੱਗੇ ਇੱਕ ਵਾਰ ਝੁਕਾ ਦਿੱਤਾ, ਇਹ ਸੀਸ ਵਾਰ ਵਾਰ ਕਿਸੇ ਅੱਗੇ ਨਹੀਂ ਝੁਕਦਾ। ਹੁਣ ਵਜ਼ੀਰ ਖਾਨ ਡਰਾਉਂਦਾ ਹੈ ਵੀ ਜੇਕਰ ਤੁਸੀਂ ਸੀਸ ਨਹੀਂ ਝੁਕਾਉਂਦੇ ਤੇ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ। ਅੱਗੋਂ ਕਵੀ ਦੀ ਉਡਾਰੀ ਜੋ ਅੱਲਾ ਯਾਰ ਖਯੋਗੀ ਲਿਖਦਾ ਹੈ, ਬੱਚਿਆਂ ਨੇ ਜੋ ਜਵਾਬ ਦਿੱਤਾ, ਆਸਕ ਹੈ ਖੁਦਾ ਕੇ ਹਥੇਲੀ ਪੇ ਜਾਣ, ਵੀ ਅਸੀਂ ਤਾਂ ਉਸ ਖੁਦਾ ਦੇ ਆਸ਼ਕ ਹਾਂ, ਅਸੀਂ ਮਰਨ ਤੋਂ ਨਹੀਂ ਡਰਦੇ, ਸਾਡੀ ਤਾਂ ਹਥੇਲੀ ਤੇ ਜਾਣ ਹੈ, ਅਸੀਂ ਮਰਨ ਤੋਂ ਨਹੀਂ ਡਰਦੇ। ਹੁਣ ਬੜੇ ਹੈਰਾਨ ਹੋਏ ਕਿਉਂਕਿ ਪਹਿਲਾਂ ਲਾਲਚ ਦਿੱਤਾ ਗਿਆ, ਅੱਜ ਡਰਾਇਆ ਧਮਕਾਇਆ ਜਾ ਰਿਹਾ ਵੀ ਤੁਸੀਂ ਇਕੱਲੇ ਰਹਿ ਗਏ ਹੋ, ਤੁਹਾਡਾ ਕੋਈ ਵਾਲੀ ਵਾਰਸ ਨਹੀਂ ਰਿਹਾ, ਤੁਹਾਡੇ ਪਿਤਾ ਨੂੰ ਮਾਰ ਮੁਕਾਇਆ, ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਮੁਕਾਇਆ। ਪਰ ਬੱਚਿਆਂ ਦਾ ਕੋਈ ਜਵਾਬ ਸੀ ਵੀ ਸਾਡਾ ਜਿਹੜਾ ਪਿਤਾ ਬੱਬਰ ਸ਼ੇਰ ਹੈ, ਗਿੱਦੜ ਭਾਵੇਂ ਲੱਖ ਇਕੱਠੇ ਹੋ ਜਾਣ, ਅੱਜ ਤੱਕ ਕਦੇ ਗਿੱਦੜਾਂ ਨੇ ਕਿਸੇ ਬੱਬਰ ਸ਼ੇਰ ਦਾ ਸ਼ਿਕਾਰ ਨਹੀਂ ਕੀਤਾ। ਐ ਵਜ਼ੀਰ ਖਾਨ, ਤੂੰ ਆਖਦਾ ਵੀ ਸਾਡੇ ਪਿਤਾ ਨੂੰ ਮਾਰ ਮੁਕਾਇਆ, ਇਹ ਤੇਰਾ ਸੁਪਨਾ ਸੁਪਨਾ ਹੀ ਰਹਿ ਜਾਵੇਗਾ, ਵੀ ਕਦੇ ਸਾਡੇ ਪਿਤਾ ਦੇ ਨਾਲ ਤੇਰਾ ਸਾਹਮਣਾ ਹੋਇਆ ਫਿਰ ਤੈਨੂੰ ਪਤਾ ਲੱਗੇਗਾ ਕਿ ਬੱਬਰ ਸ਼ੇਰ ਕੀ ਹੈ ਤੇ ਬੱਬਰ ਸ਼ੇਰ ਦੀ ਦਹਾੜ ਕੀ ਹੈ। ਹੁਣ ਇਸ ਤਰ੍ਹਾਂ ਇਹ ਦੂਜੀ ਪੇਸ਼ੀ ਹੈ। ਅੱਜ ਫਿਰ ਮਾਤਾ ਜੀ ਕੋਲ ਬੱਚੇ ਵਾਪਸ ਆਏ, ਪਰ ਅੱਜ ਬੱਚਿਆਂ ਨੇ ਆਪਣੇ ਕੰਨਾਂ ਸੁਣਿਆ ਸੀ ਜੋ ਮਾਤਾ ਜੀ ਨੂੰ ਆ ਕੇ, ਮਾਤਾ ਜੀ ਨੇ ਸਾਰੀ ਇਕੱਲੀ ਇਕੱਲੀ ਗੱਲ ਪੁੱਛੀ, ਆ ਕੇ ਦੱਸਿਆ, ਮਾਤਾ ਜੀ ਦਾਦੀ ਮਾਂ ਉਹ ਆਖਰੇ ਸਨ ਵੀ ਕੱਲ ਇਹਨਾਂ ਨੂੰ
मार मुकावांगे। ए माता जी भी भली भांत जानदे सन भी जैसा जवाब दे के आए ने भी हुण इन्हां दी झोली विच शहादत ही पैणी है। जैसा दलेरी भरिया जवाब वजीर खां नूं इन्हां ने दित्ता है हुण इन्हां दी झोली विच शहादत ही पैणी है। देखो दूजी रात है, कुछ खाण नूं नहीं दित्ता गया, कुछ पीण नूं नहीं दित्ता गया, पर अज इस दूसरी रात मोती राम जी मेहरा जिन्होंने बच्चियां नूं दुध पियाया। देखो अपनी जान की परवाह नहीं कीती, जे पता लग जांदा हुकूमत नूं भी कलगीधर पातशाह जी दे लाला नूं दुध पियाया है, पर उन्होंने जान की परवाह ना करदे होया भी, क्योंकि बाद विच उन्हां दे परिवार नूं जालवां ने चरखड़ी ते चाड़ के पीट दिता सी। मोती राम मेहरे जी का सारा परिवार जालवां ने शहीद कर दिता सी। धन मोती मेहरा जिन पुन कमाया, गुरु लाला ताई दुध पियाया। भी अपना सब कुछ गुरु ते वार दिता, परिवार वार दिता, आपा वार दिता, पर ये खुशी लई भी गुरु के लाला नूं दुध पिला दिता। हुण देखो अज दूसरी रात है, अज तीसरी पेशी है, हुण बच्चियां नूं लैके लजाया गया कचहरी विच। हुण तक सवाल काजी ते सुच्चा आनंद पुछदे सी, उह मनाउण दा यतन उन्हां ने कीता दोनां ने। अज वजीर खां ने सोचिया भी मैं क्यों ना कोशिश करके वेखां। हुण वजीर खां कहिंदा है भी मैं तुहानूं तुहाडा राज भाग वापस दे देवांगा, मैं औरंगजेब दे नाल गल करांगा जे तुसीं दीन इस्लाम कबूल करदे हो। पर बच्चिआं ने इनकार कर दिता। हुण वजीर खां पुछदा है भी जेकर मैं तुहानूं छड्ड देवां फिर तुसीं की करोगे। अगों बच्चिआं दा जवाब सी, वजीर खान पहली गल तूं सानूं छड्डेगा नहीं, सानूं भली भांत पता है तूं सानूं छड्डण वाला नहीं। दूजी गल, जेकर खुदा ना खासा तू सानू छड दे, असी मुड़ जंगलां विच जावांगे, अपने सिंह इकट्ठे करांगे, फौज तैयार करांगे, फिर तेरे नाल जंग लड़ांगे। हुण सुच्चा आनंद है हिंदू पर है गुलाम, मौका मिल गया कहिंदा वजीर खान सप्प दे बच्चे सपूलिए हुंदे ने, इह कोई सियाणप नहीं भी इन्हां नूं रखिया जाए, इन्हां ने सानू डस लैणा है। हुण वजीर खान भी गल समझ आ गई भी ये ईन मनन वाले नहीं, अपने धर्म तो डोलन वाले नहीं, ते डोलदे भी किवें? गुरु तेग बहादुर महाराज जी दे पोतरे सन, कलगीधर पातशाह जी दा खून रगां विच वह रहा सी, डोलना किवें ते घबराउणा क्यों? आखिर हुण वजीर खान काजी नूं कहिंदा भी इन्हां लई फतवा जारी कर, इन्हां नूं सजा दित्ती जाए। हुण काजी कहिंदा भी किसे हदीस विच इह नहीं लिखिया भी छोटे मासूम बच्चियां नूं सजा दित्ती जाए, भी पिता दा बदला बच्चियां तों लिया जाए, इह किसे हदीस विच नहीं लिखिया। पर वजीर खां ने दबाव बनाया, आखिर काजी ने फतवा सुना दिता भी जिउंदियां नूं नीहां विच चिण दिता जाए। हुण इह फतवा जारी हो गया, हुण छोटे लाला नूं नीहां विच खड़ा के ते हुण चिणाई शुरू हो गई। इतों तक कई सानू पुराने स्रोतों में लिखा मिलता है भी जदों दवार कलगीधर पातशाह जी के लाला के गोडियां तक आई ना, तो जिहड़ा चिनाई मिस्त्री कर रहा सी ना इट जदों कट्टन लगा, तो सुच्चा आनंद वजीर खां कोलों बोलिया जो कोल खड़े सन भी सरकारी इट नूं ना कट, तू गोडा कट दे। धन गुरु दे लाल, ये सरकारी इट खराब ना कर, तेसी दे नाल गोडा कट। ते हुण दीवार हौली हौली जदों गल तक आ गई ना, पर लाल बेखोप मालक दे रंग विच रंगे होए, उन्हां दे चिड़ ते खराब है, आनंद है, जालम सजा दे रहे ने, पर जालमां दे चेहरे मुरझाए हुए ने, अज भी उम्मीद लैके बैठे ने, शायद बच्चे डर के मन जाणगे, पर कलगीधर पातशाह जी दे लाल ओ डरन वाले किथे सन? हुण कहिंदे हौली हौली दवार चिणदी चिणदी जदों अखां तक आई, वेखदिआं वेखदिआं हुण गुरु के लाल
अखों ओझल हो गए। इट्टा ने अपने अंदर लै लिया गुरु के लाला नूं। आखर कहिंदे द्वार डिगी बेहोशी दी हालत विच गुरु के लाला नूं बाहर कढ़िया गया। पानी दे छिट्टे मार के उन्हें फिर होश विच लिआउंदा गया। फिर वजीर खां सुच्चा आनंद फिर ओही उन्हां के शर्त रखदा है कि दीने इस्लाम कबूल कर लवो। साहिबजादा ने इनकार कर दिता। हुण इत्थे पेशी भुगतण वास्ते सासल वेग ते बासल वेग इत्थे मुकदमे दी पेशी भुगतण वास्ते आए हुए सन। उन्हां नूं आखिया वी तुहाडा जिहड़ा जुल्म है तुहाडी सजा माफ कर दित्ती जाएगी। इन्हां बच्चियां नूं जिबा करके इन्हां नूं मारना। जिबा मतलब छाती विच छुरा घोप के खंजर खोप के। हुण दोनों जलादां ने सासल वेग ते बासल वेग ने बाबा जोरावर सिंह बाबा फतेह सिंह एक एक नूं अपने गोडे हेठां लिया ते खंजर दे नाल वार कीता ते दोनों साहिबजादियां दी शहादत हो गई। हुण कलगीधर पातशाह जी दे लाल अपनी जान गवा के औरों की जान बचा चले। अपना आपा उन्होंने वार दिता कुर्बान कर दिता पर दीने इस्लाम नूं कबूल नहीं किया क्योंकि गुरु तेग बहादुर महाराज जी दे पोतरे सन। हुण इस तरह शहादत होई। उधर माता गुजरी जी नूं ठंडे बुरज सुनेहा मिलदा है। हुण माता गुजरी जी हुण कई इत्थे साडे कथाकार प्रचारक ये गल भी आख दिंदे ने भी उन्होंने उत्थों छाल मार के आत्महत्या कर ली। माता गुजरी जी इन्ने दलेर जिन्होंने अपने पति नूं आप शहीद होण वास्ते दिल्ली अपनी रजामंदी दे नाल तोरिया अपने पुत्र नूं जंग दे मैदान विच तोरिया ओह आत्महत्या करन वाले नहीं सन। जालमां ने उन्हां नूं ठंडे बुरज च धक्का दे के उन्हां नूं शहीद कर दिता। इस तरह कलगीधर पातशाह जी ने बच्चियां दी भी शहादत हो गई। सो अज आपां ये दिन मनाया बहुत वड्डा दिन है। सात संगत जी कलगीधर पातशाह जी ने अपना सारा परिवार साडे लई वार दिता अपने बच्चियां नूं वार दिता पर कलगीधर पातशाह जी एक उम्मीद साडे तों जरूर रखदे ने भी ऐ मेरी धीए मेरी भैणे जदों तू गुरु नानक दे घर आवें तेरी उंगल दे नाल जिस बच्चे ने तेरी उंगली फड़ी है घटो घट सब सूरतां होवे उहदे सिर ते केस तां होण उहनां विचों मैनूं मेरा जुझार मेरा अजीत मेरा जोरावर सिंह मेरा फतेह सिंह उहनां विचों मैं वेखांगा। सो इस करके आपां सिक्खी दी संभाल करिए गुरु दे बचना ते पहरा दिए ते गुरु अगे अरदास करिए। सतगुरु जी सानू भी समत बख्शन नाम दी दात बख्शिश करन ते ऐसा इतिहास कलगीधर पातशाह जी साहिबजादियां ने सिरजिया ऐसा लासानी इतिहास ऐसी लासानी कुर्बानी जो पहला कदे इतिहास विच ना होई ते ना कदे सात संग जी होनी है। सो कलगीधर पातशाह जी अगे अरदास करिए सतगुरु जी कृपा करन सानू भी नाम दी दात बख्शिश करन अपने चरणा दा प्यार बख्शिश करन। सो भुलां चुकां दी खिमा बुलाओ फतेह। वाहिगुरु जी का खालसा वाहिगुरु जी की फतेह। बाणी गुरु गुरु है बाणी विच बाणी अमृत सारे गुर बाणी कह सेवक जन माने प्रतख गुरु निस्तारे। जेता सुंद सागर नीर भरिया तेते औगण हमारे दया करो किछ मेरे उपावो डुबदे पत्थर तारे।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ ਪੰਜਵਾਂ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗਹੋਂ ਬਕੋ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗਹੋਂ ਬਕੋ ਸ਼ੁਭ ਰਸਨਾ ਦੀਜੈ ਪ੍ਰਾਨ ਅਕੋਰ ਰਹਾਉ ਮਨ ਤਨ ਨਿਰਮਲ ਕਰਤ ਕਿਆਰੋ ਹਰ ਸਿੰਚੈ ਸੁਧਾ ਸੰਜੋਰ ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾਂ ਵਿਖਿਆ ਤੇ ਤੋਰ ਆਇਓ ਸ਼ਰਨ ਦੀਨ ਦੁੱਖ ਭੰਜਨ ਚਿਤਵੋ ਤੁਮਰੀ ਔਰ ਅਪੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ ਆਇਓ ਸ਼ਰਨ ਦੀਨ ਦੁੱਖ ਭੰਜਨ ਚਿਤਵੋ ਤੁਮਰੀ ਔਰ ਅਪੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।